ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਡੇ ਨਾਲ ਲਾਈਵ ਜੁੜੇ ਹਾਂ। ਇਸ ਸ਼ੋਅ ਦੇ ਵਿੱਚ ਕੁਝ ਬਹੁਤ ਹੀ ਖਾਸ ਮਹਿਮਾਨ ਲੈ ਕੇ ਹਾਜ਼ਰ ਹੋਏ ਹਾਂ। ਆਫ ਕੋਰਸ ਤੁਹਾਨੂੰ ਪਤਾ ਹੈ ਪੋਲੀਟੀਕਲ ਸੀਜ਼ਨ, ਇਲੈਕਸ਼ਨ ਸੀਜ਼ਨ ਚੱਲ ਰਿਹਾ, ਭਾਵੇਂ ਇੰਡੀਆ ਹੋਏ ਭਾਵੇਂ ਯੂਨਾਈਟਿਡ ਸਟੇਟਸ ਹੋਏ। ਅਸੀਂ ਤੁਹਾਨੂੰ ਇਹ ਦੱਸ ਚੁੱਕੇ ਹਾਂ ਕਿ ਇਸ ਸਾਲ ਦੁਨੀਆ ਦੀ ਪੋਪੂਲੇਸ਼ਨ ਦੇ ਵਿੱਚੋਂ ਮੈਜੋਰਿਟੀ ਪੋਪੂਲੇਸ਼ਨ ਪੋਲਸ 'ਤੇ ਜਾ ਰਹੀ ਹੈ। ਵੱਖ-ਵੱਖ ਵੱਡੇ ਮੁਲਕਾਂ ਦੇ ਵਿੱਚ ਇਲੈਕਸ਼ਨਸ ਤੈਅ ਕੀਤੇ ਗਏ ਹਨ, ਬਟ ਤੁਸੀਂ ਆਰਗਿਊ ਕਰ ਸਕਦੇ ਹੋ ਕਿ ਯੂਨਾਈਟਿਡ ਸਟੇਟਸ ਦੇ ਵਿੱਚ ਸ਼ਾਇਦ ਇਹ ਇਲੈਕਸ਼ਨਸ ਜੋ ਇਸ ਸਾਲ ਹੋ ਰਹੇ ਹਨ ਸਭ ਤੋਂ ਜ਼ਿਆਦਾ ਮਾਇਨੇ ਰੱਖਦੇ। ਯੂਨਾਈਟਿਡ ਸਟੇਟਸ ਨੂੰ ਇੱਕ ਗਲੋਬਲ ਲੀਡਰ ਮੰਨਿਆ ਜਾਂਦਾ ਹੈ ਇਨ ਡਿਫਰੈਂਟ ਏਰੀਆਜ਼, ਬਟ ਇੱਕ ਏਰੀਆ ਦੇ ਵਿੱਚ ਖਾਸ ਕਰਕੇ ਸਾਡੀ ਕਮਿਊਨਿਟੀ ਲਈ ਜੋ ਕਿ ਇੱਕ ਮਾਈਨੋਰਿਟੀ ਹੈਗੀ, ਸਿੱਖ ਕਮਿਊਨਿਟੀ, ਉਹਨਾਂ ਲਈ ਯੂਨਾਈਟਿਡ ਸਟੇਟਸ ਇੱਕ ਏਰੀਆ ਦੇ ਵਿੱਚ ਥੋੜ੍ਹਾ ਜਿਹਾ ਕਮਜ਼ੋਰ ਹੈ, ਥੋੜ੍ਹਾ ਜਿਹਾ ਹਲੇ ਪਿੱਛੇ ਹੈ ਬਾਕੀ ਵੈਸਟਰਨ ਮੁਲਕਾਂ ਤੋਂ ਲੈ ਕੇ। ਆਫ ਕੋਰਸ ਆਮ ਟਾਕਿੰਗ ਅਬਾਊਟ ਪੋਲੀਟਿਕਸ। ਅਗਰ ਤੁਸੀਂ UK ਵੱਲ ਵੇਖੋ, ਕੈਨੇਡਾ ਵੱਲ ਵੇਖੋ, ਸਿੱਖ ਕਮਿਊਨਿਟੀ ਨੇ ਬਹੁਤ ਤਰੱਕੀ ਕੀਤੀ ਹੈ ਪੋਲੀਟੀਕਲ ਸਿਸਟਮ ਦੇ ਵਿੱਚ, ਆਪਣੇ ਆਪ ਨੂੰ ਇੱਕ ਵਿਜ਼ੀਬਲ ਤੌਰ 'ਤੇ ਇਨਵੋਲਵ ਕਰਨ ਦੇ ਵਿੱਚ, ਐਜ਼ ਵੈਲ ਐਜ਼ ਜਦੋਂ ਅਸੀਂ ਕਹਿੰਦੇ ਹਾਂ ਸਿੱਖ ਪਹਿਚਾਣ ਨੂੰ ਇੱਕ ਵੱਡੇ ਪੱਧਰ 'ਤੇ ਲੈ ਕੇ ਆਉਣ ਦੇ ਲਈ। ਯੂਨਾਈਟਿਡ ਸਟੇਟਸ ਦੇ ਵਿੱਚ ਭਾਵੇਂ ਅਸੀਂ ਇਨ ਮੁਲਕਾਂ ਤੋਂ ਪਿੱਛੇ ਹੈਗੇ, ਕੁਛ ਐਫਰਟਸ ਅੰਡਰਵੇ ਹੈ ਜੋ ਇਸ ਗੈਪ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਕਾਫੀ ਕਾਮਯਾਬ ਹੋ ਰਹੀਆਂ। ਅਤੇ ਮੈਨੂੰ ਅੱਜ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਖੁਸ਼ੀ ਹੈ, ਵਨਸ ਅਗੇਨ ਲਾਈਵ ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ ਅਤੇ ਅੱਜ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਐਗਜ਼ੈਕਟਲੀ ਇਸ ਹੀ ਮਿਸ਼ਨ ਦੇ ਨਾਲ ਜੁੜੇ ਹੋਏ ਕੁਛ ਇੰਡੀਵਿਜੂਅਲਸ ਸਾਡੇ ਨਾਲ ਜੁੜੇ ਹਨ। ਇਨਫੈਕਟ ਨਿਊ ਜਰਸੀ ਸਟੇਟ ਜੋ ਕਿ ਆਪ ਪੋਲੀਟਿਕਲੀ ਸਿੱਖ ਕਮਿਊਨਿਟੀ ਲਈ ਇੱਕ ਬਹੁਤ ਵੱਡਾ ਗੜ੍ਹ ਹੈਗਾ, ਨਿਊ ਜਰਸੀ ਸਟੇਟ ਦੇ ਪਹਿਲੇ ਕੇਸਧਾਰੀ ਸਿੱਖ ਮੇਅਰ, ਹੋਬੋਕਨ ਨਿਊ ਜਰਸੀ ਸ਼ਹਿਰ ਦੇ ਮੇਅਰ ਰਵੀ ਭੱਲਾ ਜੀ ਅੱਜ ਸਾਡੇ ਨਾਲ ਜੁੜੇ ਹੋਏ ਹਨ। ਸੋ ਸਭ ਤੋਂ ਪਹਿਲੇ ਤਾਂ ਮੈਂ ਅੱਜ ਸ਼ਾਮ ਦੇ ਗੈਸਟਸ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਤੁਹਾਨੂੰ ਦੋਨਾਂ ਨੂੰ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। So good to have you, of course, Mayor Ravi Bhalla ji. Thank you for joining us. And of course, Yadwinder Singh ji. Yadwinder ji, ਜਦੋਂ ਵੀ United States ਦੇ ਵਿੱਚ ਸਿੱਖ ਕਮਿਊਨਿਟੀ ਦੀ ਪੋਲੀਟੀਕਲ ਐਕਟਿਵਿਜ਼ਮ ਦੀ ਗੱਲ ਆਉਂਦੀ ਹੈ, ਤੁਸੀਂ ਮੋਢੇ ਨਾਲ ਮੋਢਾ ਮਿਲਾ ਕੇ ਖੜਦੇ ਹੋ। ਵੱਖ-ਵੱਖ ਤੁਸੀਂ ਕਾਜ਼ਸ ਦੇ ਵਿੱਚ ਇਨਵੋਲਵਡ ਹੋ ਜੋ ਕਿ ਸਿੱਖਾਂ ਦੇ ਹੱਕ ਅੱਗੇ ਲੈ ਕੇ ਆਉਂਦੀ ਹੈ। ਇੱਥੇ ਦੀ ਭਾਵੇਂ ਕੈਪੀਟਲ ਵਾਸ਼ਿੰਗਟਨ DC ਦੇ ਵਿੱਚ ਹੋਏ, ਸਟੇਟ ਹਾਊਸਿਸ ਦੇ ਵਿੱਚ ਹੋਏ, you are always there. So thank you for joining us as well. ਸਭ ਤੋਂ ਪਹਿਲੇ Mayor Bhalla, we'll start with you. This past weekend, the Sikh community in New Jersey, like many others have been doing so far, ਤੁਹਾਡੀ ਸਪੋਰਟ ਦੇ ਵਿੱਚ ਇਕੱਠੀ ਹੋਈ ਇੱਕ ਵੱਡੇ ਫੰਡਰੇਜ਼ਰ ਦੇ ਵਿੱਚ। ਲੋਕਾਂ ਨੇ ਵੀਕਐਂਡ ਦਾ ਟਾਈਮ ਕੱਢ ਕੇ ਤੁਹਾਡੇ ਨਾਲ ਉਹ ਟਾਈਮ ਸਪੈਂਡ ਕੀਤਾ। Mayor Bhalla, you are running for Congress. ਜਦੋਂ ਤੋਂ ਦਲੀਪ ਸਿੰਘ ਸੌਂਦ over 70 years ago ਉਸ ਪੋਜੀਸ਼ਨ ਦੇ ਵਿੱਚ ਸੀਗੇ, ਤਦ ਤੋਂ ਕੋਈ ਸਿੱਖ ਅਮਰੀਕਨ ਕਾਂਗਰਸਮੈਨ ਜਾਂ ਵੂਮਨ ਨਹੀਂ ਬਣਿਆ। You are hoping to change that. Can you please tell us about your campaign? Sure. Thanks for having me on. And you're right. It's been over 60 years since we've had a Sikh congressman in Dalip Singh Song, and we are underrepresented. As you were mentioning in your opening, there's a gap between the population of Indians and Punjabis and the actual representation in elected office. You know, I started as a local councilman. I've been serving as mayor for 6 years, but there are also issues of a national and international level that are relevant to the Sikh community. So I'm running for Congress in the 8th District on issues like affordability, climate action, infrastructure, fiscal responsibility, but we also want to make sure that the Sikh community has representation on matters important to it. I was born in the US, but my family's from Punjab. We're proud Punjabi Sikhs, and I think that it's high time we have some Sikh representation in the United States Congress. That's why I'm running for office. Mayor Bhalla, it's so amazing to hear your story, and we did hear a little bit about your family history on Saturday when our team covered this fundraising event. ਇਹ ਸੁਣ ਕੇ ਕਿ ਤੁਹਾਡਾ ਜੰਪਲ ਪੂਰੀ ਤਰ੍ਹਾਂ ਇੱਥੇ ਅਮਰੀਕਾ ਦਾ ਹੈਗਾ, ਬਟ ਫਿਰ ਵੀ ਤੁਸੀਂ
ਆਪਣੇ ਸਿੱਖੀ ਸਰੂਪ ਦੇ ਵਿੱਚ ਇੱਥੇ ਦੀ ਗਵਰਨਮੈਂਟ ਦੇ ਵਿੱਚ ਇੰਨੇ ਪ੍ਰੋਮੀਨੈਂਟ ਤਰ੍ਹਾਂ ਦੇ ਨਾਲ ਆਪਣੀ ਜਗ੍ਹਾ ਬਣਾ ਰਹੇ ਹੋ। ਆਈ ਮੀਨ ਹੈਟਸ ਆਫ ਟੂ ਯੂ। ਦਿਸ ਇਜ਼ ਐਨ ਇਨਵੈਲਿਊਬਲ ਸਰਵਿਸ ਟੂ ਦ ਸਿੱਖ ਕਮਿਊਨਿਟੀ ਐਵਰੀਵੇਅਰ, ਰਿਗਾਰਡਲੈਸ ਆਫ ਤੁਸੀਂ ਕਿਸ ਪਾਰਟੀ ਦੇ ਨਾਲ ਜੁੜੇ ਹੋਏ ਹੋ, ਕਿਸ ਆਈਡੀਓਲੋਜੀ ਦੇ ਵਿੱਚ ਬਿਲੀਵ ਕਰਦੇ ਹੋ। ਪਿਓਰ ਐਂਡ ਸਿੰਪਲ ਔਨ ਦ representation side, this is a huge deal. Yadwinder Singh ji, you know, community pakho, you organized this fundraiser, it was a huge success. ਤੁਸੀਂ ਦੂਜੀ ਸਾਈਡ ਤੋਂ ਵੇਖ ਰਹੇ ਹੋ ਜਿਸ ਜਜ਼ਬੇ ਦੇ ਨਾਲ community, and of course not just the Sikh community but others in New Jersey, Mayor Bhalla ਦੀ ਕੰਗਰੈਸ਼ਨਲ ਕੈਂਪੇਨ ਨੂੰ ਸਪੋਰਟ ਕਰ ਰਹੇ ਹਨ। ਇਹਦੇ ਬਾਰੇ ਅਤੇ ਲੋਕਾਂ ਦੇ ਜਜ਼ਬਾਤ ਬਾਰੇ ਤੁਸੀਂ ਸਾਨੂੰ ਕੀ ਦੱਸ ਸਕਦੇ ਹੋ ਜਿੱਥੇ ਤੱਕ ਇਹ ਕੈਂਪੇਨ ਦੀ ਗੱਲ ਆਉਂਦੀ ਹੈ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਅਦਾਰੇ ਦਾ, ਜਿਨ੍ਹਾਂ ਨੇ ਕਿ ਬੜਾ ਹੀ ਇੰਪੋਰਟੈਂਟ ਇਸ਼ੂ ਆ ਜਿਹੜਾ ਇਸ ਨੂੰ ਤੁਸੀਂ ਸਾਰਿਆਂ ਦੇ ਸਾਹਮਣੇ ਲੈ ਕੇ ਆਏ ਹੋ। ਔਰ ਦੂਸਰੀ ਗੱਲ ਇਹ ਆ ਕਿ ਖਾਸ ਕਰਕੇ ਨਿਊ ਜਰਸੀ ਦੇ ਵਿੱਚ ਜਿਹੜਾ ਪੋਲੀਟੀਕਲ ਐਕਟਿਵਿਜ਼ਮ ਹੈ, ਮੈਂ ਸਮਝਦਾ ਕਿ ਪਿਛਲੇ ਕਾਫੀ ਸਮੇਂ ਤੋਂ ਬਹੁਤ ਅੱਗੇ ਆ ਬਾਕੀ ਸਟੇਟਸ ਨਾਲੋਂ। ਪਰ ਓਬਵੀਅਸਲੀ ਇਹ ਪਹਿਲੀ ਵਾਰ ਆ ਬਹੁਤ ਦੇਰ ਬਾਅਦ ਕਿ ਸਾਡੇ ਕੋਲੇ ਇੱਕ ਕ੍ਰੈਡੀਬਲ ਐਲੀਜੀਬਲ ਕੈਂਡੀਡੇਟ ਆ ਕਮਿਊਨਿਟੀ ਦਾ, ਜਿਹਨੂੰ ਕਿ ਅਸੀਂ ਸਪੋਰਟ ਕਰ ਸਕਦੇ ਹਾਂ, ਜਿਹਦੇ ਚਾਂਸਸ ਨੇ US ਕਾਂਗਰਸ ਦੇ ਵਿੱਚ ਜਾਣ ਦੇ। ਸੋ ਦੇਖੋ, ਇਹ ਵਿਸ਼ਫੁਲ ਥਿੰਕਿੰਗ ਹੋਣੀ ਵੱਖਰੀ ਗੱਲ ਆ ਕਿ ਸਾਡਾ ਕਾਂਗਰਸਮੈਨ ਹੋਵੇ, ਪਰ ਉਹਦੇ ਲਈ ਜਿਹੜੇ ਬੇਸਿਕਸ ਨੇ, ਜਿੰਨਾ ਚਿਰ ਉਹ ਨਹੀਂ ਹੈਗੇ ਕਿਸੇ ਵੀ ਕੈਂਡੀਡੇਟ ਕੋਲੇ, ਉਹਨਾਂ ਚਿਰ ਔਖਾ ਹੋ ਜਾਂਦਾ ਆ ਉਹਦਾ ਇਲੈਕਸ਼ਨ 'ਚ ਜਿੱਤਣਾ। ਸੋ ਮੈਂ ਲਾਈਕ ਟੂ ਕੰਗ੍ਰੈਚੁਲੇਟ ਰਵੀ ਜੀ, ਜਿਨ੍ਹਾਂ ਨੇ ਕਿ ਬਹੁਤ ਹੀ ਥੱਲੇ ਗਰਾਊਂਡ ਤੋਂ ਸ਼ੁਰੂ ਕਰਕੇ ਬਿਲਕੁਲ ਜਿਹੜਾ ਪੋਲੀਟੀਕਲ ਸਿਸਟਮ ਆ ਉਹਦੇ ਵਿੱਚ ਪਿਛਲੇ 16-17 ਸਾਲ ਤੋਂ ਉਹਨਾਂ ਨੇ ਮਿਹਨਤ ਕੀਤੀ ਆ। ਔਰ ਉਹਨਾਂ ਨੇ ਸਾਡੀ ਕਮਿਊਨਿਟੀ ਨੂੰ ਇੱਕ ਓਪਰਚੁਨਿਟੀ ਪ੍ਰੋਵਾਈਡ ਕੀਤੀ ਹੈ ਕਿ ਅਸੀਂ ਆਪਣਾ ਜਿਹੜਾ ਰਿਪਰੈਜ਼ੈਂਟੇਟਿਵ ਹੈ ਆਪਣੀ ਕਮਿਊਨਿਟੀ ਦਾ, ਉਹਨੂੰ US ਕਾਂਗਰਸ ਵਿੱਚ ਭੇਜ ਸਕੀਏ। ਇਹ ਓਵਰਨਾਈਟ ਹੋਣ ਵਾਲੀਆਂ ਗੱਲਾਂ ਨਹੀਂ ਗਈਆਂ। it's a process, it's a long term process. ਸੋ ਉਹਦੇ ਵਿੱਚ ਮੈਂ ਸਮਝਦਾ ਹਾਂ ਕਿ ਇਟਸ ਰਾਈਟ ਟਾਈਮ ਹੁਣ, ਔਰ ਸਾਡੇ ਕੋਲ ਰਾਈਟ ਕੈਂਡੀਡੇਟ ਆ। ਔਰ ਦੇਖੋ, ਜਿਹੜੀ ਸਿੱਖ ਕੌਮ ਆ ਜਾਂ ਸਿੱਖੀ ਦਾ ਜਿਹੜਾ ਸਰਬ ਹੈਗਾ ਆ, ਉਹ ਸਰਬੱਤ ਦੇ ਭਲੇ ਦਾ ਸਿਧਾਂਤ ਆ। ਇਟਸ ਨਾਟ ਅਬਾਊਟ ਸਿੱਖਸ ਓਨਲੀ। ਸੋ ਜਿਹੜਾ ਸਾਡਾ ਕੋਈ ਵੀ ਸਿੱਖ ਰਿਪਰੈਜ਼ੈਂਟੇਟਿਵ ਆ, ਹੀ ਵਿਲ ਸਟੈਂਡ ਵਿਦ ਐਵਰੀਬਾਡੀ on all rights, all ਜਿਹੜੇ ਦੁਨੀਆ ਦੇ ਵਿੱਚ ਜਿਹੜੇ established principles ਨੇ, ਜਾਂ ਜਿਹੜੇ ਉਹ ਸਿੱਖੀ ਨਾਲ ਬਿਲਕੁਲ ਮਤਲਬ ਕੋਈ collision ਨਹੀਂ ਹੈਗਾ। they are goes hand in hand. Absolutely. ਮੈਂ ਸਮਝਦਾ ਕਿ ਬਹੁਤ ਵਧੀਆ ਸਾਡੇ ਵਾਸਤੇ ਇੱਕ opportunity ਆ, ਔਰ we are fortunate to have Ravi and supporting him. Once again, Yadwinder ji, ਤੁਸੀਂ you know, ਜੋ ਆਪਣੇ ਸਿੱਖ ਸਿਧਾਂਤ ਹਨ ਉਹਨਾਂ ਦਾ ਇੱਥੇ ਜ਼ਿਕਰ ਕੀਤਾ। ਇਟਸ ਸੋ ਇੰਪੋਰਟੈਂਟ ਕਿ ਭਾਵੇਂ ਅਸੀਂ ਇੱਥੇ ਡਿਸਟਿੰਕਸ਼ਨ ਮੰਨਦੇ ਹਾਂ ਕਿ ਯੂ ਨੋ ਇੱਕ ਪਾਸੇ ਰਿਲੀਜਨ ਤੇ ਇੱਕ ਪਾਸੇ ਪੋਲੀਟਿਕਸ ਜ਼ਰੂਰ ਹੋਣਾ ਚਾਹੀਦਾ ਹੈ। ਸਾਡੀ ਕਮਿਊਨਿਟੀ ਵਿੱਚ ਇੱਕ ਯੂਨੀਕ ਐਟਰੀਬਿਊਟ ਹੈ ਕਿ ਜ਼ਿਆਦਾਤਰ ਓਵਰਲੈਪ ਇਹ ਚੀਜ਼ਾਂ ਜ਼ਰੂਰ ਕਰਦੀਆਂ, ਬਟ ਫਿਰ ਵੀ that being said, I also want to highlight the process, right? Because ਇਸ ਵੇਲੇ ਇਸ ਇਲੈਕਸ਼ਨ ਦੇ ਵਿੱਚ, ਇਸ ਰੇਸ ਦੇ ਵਿੱਚ ਪ੍ਰਾਇਮਰੀਜ਼ ਚੱਲ ਰਹੀਆਂ ਹਨ। So Mayor Bhalla, you are currently facing a fellow Democrat and an incumbent ਜੋ ਕਿ currently ਇਸ ਸੀਟ ਤੋਂ ਕਾਂਗਰਸ ਦੇ ਵਿੱਚ ਨਿਊ ਜਰਸੀ ਦੇ 8th ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦੇ ਹਨ। that is a legacy candidate, Robert Menendez Jr., Bob Menendez ਦਾ ਬੇਟਾ, the formerly disgraced senator, you know, who is in court himself. So ਉਹਨਾਂ ਦੇ ਬੇਟੇ ਦੇ ਅਗੇਂਸਟ ਤੁਸੀਂ ਇਸ ਪ੍ਰਾਇਮਰੀ ਦੇ ਵਿੱਚ ਜਾ ਰਹੇ ਹੋ। once again, you're both Democrats. I want to learn, Mayor Bhalla, ਕਿ ਕੀ ਕੁਝ differences ਹੈਗੇ ਤੁਹਾਡੇ ਵਿੱਚ ਐਂਡ ਤੁਹਾਡੇ ਕੰਪੀਟੀਸ਼ਨ ਦੇ ਵਿੱਚ, ਬਿਕਾਜ਼ ਦ ਪ੍ਰੋਸੈਸ ਮੈਟਰਸ, ਰਾਈਟ? ਕਮਿਊਨਿਟੀ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਵੰਬਰ ਦੇ ਵਿੱਚ ਜੋ ਤੁਸੀਂ ਆਪ ਦੀ ਵੋਟ ਕਾਸਟ ਕਰਦੇ ਹੋ, ਦੈਟਸ ਵੈਰੀ ਡਿਫਰੈਂਟ ਦੈਨ ਦ ਪ੍ਰਾਇਮਰੀ ਵੋਟ ਕਾਸਟਿੰਗ, ਰਾਈਟ? ਹਰ ਇੱਕ ਸਟੇਟ ਦੇ ਵੱਖਰੇ ਰੂਲਸ ਹੁੰਦੇ ਹੈ, ਬਟ ਪੀਪਲ ਸ਼ੁੱਡ ਬੀ ਅਵੇਅਰ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਅਪ ਟੂ ਡੇਟ ਹੋਏ, ਅਗਰ ਪਾਰਟੀ ਅਫੀਲੀਏਸ਼ਨ ਦੀ ਲੋੜ ਹੈ, ਇਹੋ ਜਿਹੀ ਚੀਜ਼ਾਂ ਬਾਰੇ। ਸੋ ਆਈ ਵਾਂਟ ਟੂ ਗੈਟ ਇਨਟੂ ਅ ਲਿਟਲ ਬਿਟ ਆਫ ਦੈਟ. Of course, we are heading towards a break, but break to pehle, Ravi ji, can you just give me a quick comment? Tuhadi fundraising, which obviously पैसे तो बगैर कोई भी campaign वड्डे level ते अगे नहीं वध सकदी. You need people to support financially. तुहाडी campaign दे विच fundraising ज़्यादा तो ज़्यादा
ਛੋਟੀ ਡੋਨੇਸ਼ਨਸ ਤੋਂ ਆ ਰਹੀ ਹੈ, ਵੱਡੀ ਡੋਨੇਸ਼ਨਸ, corporate entities, businesses, ਜੋ ਹਜੇ ਤੱਕ ਤੁਸੀਂ numbers report ਕਰ ਸਕਦੇ ਹੋ, ਉਹਨਾਂ ਦੇ ਬਾਰੇ quick comment? Yeah, we are a campaign that exclusively takes individual contributions. The highest number of donations that come into our campaign are from the 8th District and from New Jersey. We also have the highest number of what's called small dollar contributions, $5, $10, $25. We have hundreds of thousands of dollars in small contributions, which is a big contrast from my opponent, who only has about $800 in contributions of 200 or less. And he also takes corporate PAC money and money from lobbyists. So that really is a distinction in terms of campaign finance, but more importantly, the difference between who we are. I'm independent. I'm not controlled by anybody. My interests are the people who I'm supposed to represent. My opponent is financed by lobbyists, corporate PACs, and people who give money for reasons that are not for the public interest. So that's a little bit about campaign finance. And just once again, really quickly, you got some press around this recently. One of the, donation paths, if we could call it that, is connected to the financial fraudster who just got sentenced 25 years in prison, Sam Bankman-Fried, for financial fraud and money laundering. And that amount is around $250,000 going to Robert Menendez Jr. Mayor Bhalla, quick comment about this. What does it say about a candidate or representative's priorities ਅਗਰ ਇਹੋ ਜਿਹੇ ਜ਼ਰੀਏ ਤੋਂ ਉਹਨਾਂ ਨੂੰ ਇੰਨੀ ਵੱਡੀ ਡਾਲਰ ਅਮਾਉਂਟ ਦੀ ਡੋਨੇਸ਼ਨਸ ਆ ਰਹੀਆਂ ਹਨ? This just underscores my previous point that my opponent is compromised. Compromised because examples like you just gave, where Samuel Bankman-Fried, who was sentenced to 15 years in prison, gave $250,000 to somebody who had nominal opposition. Now you ask in 2022, why did he give $250,000 in a virtually uncontested race? It's because his father sat on the Senate Banking Committee that was investigating cryptocurrency at the time. So this is obviously a clear attempt to influence his father by giving the son $250,000 in contributions. That is exactly why my opponent is compromised, because of the mess that his father has gotten him into. And we don't want to see what's just a retread of the same bad, dishonest politics that we've seen in Hudson County over the years. We need a fresh start. We need honest, good people in government. And once again, congratulations on your campaign for Congress. ਤੁਸੀਂ Hoboken ਦੇ ਮੇਅਰ ਇੰਨੇ ਸਾਲਾਂ ਤੋਂ ਰਹੇ ਹੋ ਤੋਂ ਪਹਿਲੇ. You did other local government roles to learn the ropes, to understand the system and the community. Mayor Bhalla, ਤੁਸੀਂ recently ਇੱਕ fundraising event attend ਕੀਤੀ, and you explained very articulately ਕਿ ਕਿਸ ਤਰ੍ਹਾਂ ਜਦੋਂ ਤੁਸੀਂ ਮੇਅਰ ਬਣੇ ਸੀ ਹੋਬੋਕਨ ਸ਼ਹਿਰ ਦੇ, ਕੀ ਫਾਈਨੈਂਸ਼ੀਅਲ ਹਾਲਾਤ ਸੀ ਤੇ ਤੁਹਾਡੀ ਟਰਮ ਦੇ ਵਿੱਚ ਤੁਸੀਂ ਕਿੱਥੇ ਤੱਕ ਸਿਟੀ ਨੂੰ ਲੈ ਕੇ ਆਏ ਹੋ. Now, a lot of our viewers are businessmen and entrepreneurs, ਭਾਵੇਂ ਉਹਨਾਂ ਦਾ ਛੋਟਾ ਬਿਜ਼ਨਸ ਹੋਏ, ਮੀਡੀਅਮ ਸਾਈਜ਼ ਜਾਂ ਵੱਡਾ ਹੋਏ. ਸੋ ਕਿਤੇ ਨਾ ਕਿਤੇ ਤੱਕ ਸਾਡੇ ਦਰਸ਼ਕਾਂ ਨੂੰ ਇੱਕ balanced budget ਬਹੁਤ ਚੰਗੀ ਤਰ੍ਹਾਂ ਪਤਾ ਹੈ, but maybe it looks a little different in city government, right? Can you tell us about what you did to change the financial status of Hoboken, and ਹੋਰ ਕੀ ਤੁਹਾਡੀ accomplishments ਮੇਅਰ ਦੇ ਟਰਮ ਦੇ ਦੌਰਾਨ ਰਹੀਆਂ ਹਨ ਜੋ ਕਿ ਤੁਸੀਂ ਇੱਕ ਕੰਗਰੈਸ਼ਨਲ ਰੋਲ ਦੇ ਵਿੱਚ ਲੈ ਕੇ ਆਓਗੇ? Well, look, there's a lot of waste in government spending. That's a fact. And it came to a boiling point in Hoboken when our property taxes went up 70%. And that's why I decided to get involved in politics, because people deserve an honest government that's not giving low-show jobs, no-show jobs, things like this. We over time went through an economic transformation, but it had to take good people running for office who had the right intentions to build a community and a budget, a municipal budget that was fiscally responsible. So you don't necessarily see a lot of that happening in Washington, D.C.
Reining in the taxes and reining in the deficit are critical issues that are also national issues. So there are obviously differences between municipal finance, state and federal finance, but getting that right size, getting our economic turnaround is something that I'm very proud of, and it's something that shows I think a type of skill set that we need in Congress. Let's talk about crime, because Hoboken, for those that don't know, जिन्हां नूं नहीं इस area बारे पता, Hoboken, New York City, the बिल्कुल river दे दूजे पासे पैंदा है. It's very close to New York City. It itself is a big urban metropolis, very diverse, and crime ਦੀ ਜਦੋਂ ਗੱਲ ਆਉਂਦੀ ਹੈ ਅੱਜ ਦੀ ਡੇਟ ਦੇ ਵਿੱਚ United States ਦੇ ਵਿੱਚ, it's probably one of the biggest priorities for average Americans when they're thinking about voting, right? ਕਿਸ ਕੈਂਡੀਡੇਟ ਕਿਸ ਪਾਰਟੀ ਤੋਂ ਉਹਨਾਂ ਨੂੰ ਜ਼ਿਆਦਾ protection, safety ਉਹਨਾਂ ਦੀ family ਲਈ guarantee ਹੋ ਸਕਦੀ ਹੈ. What have you done to tackle crime in Hoboken in your time as mayor? There has been no more important issue than public safety, and making sure that whether you're walking to school, whether you're a woman traveling in the evening, that you have a safe passage to and from maybe your place of work, maybe the train station to home. That first mile, last mile is critical. So, we have an all hands on deck approach in Hoboken. We have, during my term alone, brought crime down over 20% overall. We used to have, when I first moved to Hoboken, homicides on a regular basis. We just don't have that anymore. Hoboken is now a safe place to live and raise a family. And it's that type of hard work that doesn't happen overnight, but can happen when you have a team that you're working with that cares about the future of our community. And that's what we did over 16 years. And that's exactly what I want to do, as a member of the U.S. Congress. Yadwinder ji, coming back to how important the support is from the community, once again, ਤੁਸੀਂ ਇਹੋ ਜਿਹੇ initiatives ਦੇ ਵਿੱਚ ਲਗਾਤਾਰ ਇਨਵੋਲਵ ਹੁੰਦੇ ਹੋ. ਤੁਹਾਡੀ ਵਾਸ਼ਿੰਗਟਨ DC ਦੇ ਵਿੱਚ ਜਾਂ ਸਟੇਟ ਹਾਊਸਿਸ ਦੇ ਵਿੱਚ ਗਵਰਨਰਸ ਦੇ ਨਾਲ, ਕਾਂਗਰਸਮੈਨ ਐਂਡ ਵੂਮਨ ਦੇ ਨਾਲ ਬਹੁਤ ਤੁਹਾਡੀ ਡਾਇਲੌਗ ਲੱਗਿਆ ਰਹਿੰਦਾ ਹੈ. Why is it different though now ਜਦੋਂ Mayor Ravi Bhalla is congressional candidacy ਦੇ ਵਿੱਚ run ਕਰ ਰਹੇ ਹਨ? Why is it different than all those other dialogues ਜੋ ਸ਼ਾਇਦ ਤੁਸੀਂ ਕੀਤੇ ਹੋਣ various politicians ਦੇ ਨਾਲ ਆਪਣਾ ਬੰਦਾ ਇੱਕ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਪਹੁੰਚਾ ਕੇ? ਕੀ significance community ਲਈ ਇੱਥੇ ਹੋ ਸਕਦੀ ਹੈ? ਹਾਂਜੀ, ਬਹੁਤ ਚੰਗਾ ਸਵਾਲ ਕੀਤਾ ਤੁਸੀਂ. ਦੇਖੋ, ਇਹ ਨਹੀਂ ਕਿ ਸਿੱਖ ਵਾਸ਼ਿੰਗਟਨ DC ਦੇ ਵਿੱਚ ਪਹਿਲਾਂ ਐਕਟਿਵ ਨਹੀਂ ਗਏ ਜਾਂ ਉਹਨਾਂ ਦਾ ਕੋਈ ਰੋਲ ਨਹੀਂ ਹੈਗਾ. ਵੀ ਆਰ ਕੰਸਿਸਟੈਂਟਲੀ ਵਰਕਿੰਗ ਵਿਦ US Congress senators on ਜਿਹੜੇ ਸਾਡੇ ਸਿੱਖਾਂ ਦੇ ਇਸ਼ੂਜ਼ ਨੇ, ਭਾਵੇਂ ਡੋਮੈਸਟਿਕ ਹੋਣ ਭਾਵੇਂ ਇੰਟਰਨੈਸ਼ਨਲ ਹੋਣ. With the Sikh Congressional Caucus, I work with them as well. So we've been doing it for specifically for last 10 years under that umbrella. ਪਰ ਜਿਹੜਾ ਮਸਲਾ ਇਹ ਆ ਕਿ ਇੱਕ ਇਹ ਆ ਕਿ ਤੁਸੀਂ ਜਾਂਦੇ ਆ ਆਪਣੇ ਕਾਂਗਰਸਮੈਨਾਂ ਨੂੰ ਮਿਲਦੇ ਆ, ਆਪਣੇ ਇਸ਼ੂ ਉਠਾਉਂਦੇ ਆ. ਬਨਿਸਬਤ ਇਸ ਦੇ ਇਟ ਵਿਲ ਬੀ ਆਵਰ ਲੱਕੀਐਸਟ ਡੇ ਕਿ ਸਾਡਾ ਇੱਕ ਨੌਜਵਾਨ ਪਗੜੀਧਾਰੀ ਤੁਰਿਆ ਫਿਰਦਾ ਇੱਕ ਸਟੇਟਮੈਂਟ ਆ ਵਾਸ਼ਿੰਗਟਨ DC ਦੇ ਵਿੱਚ, ਕਾਂਗਰਸ ਹਾਲਸ ਦੇ ਵਿੱਚ. ਸਾਨੂੰ he will represent us, not only represent us, but he will be more in tuned. ਉਹਨੂੰ ਸਾਡੇ issues ਨੇ ਜਿਹੜੇ ਸਾਡੇ community ਦੇ issues ਨੇ, he is more ingrained into. We don't have to tell him ਕਿ ਸਾਡੀ ਕੌਮ ਦਾ issue ਆ ਔਰ ਇਸ issue ਨੂੰ ਤੁਸੀਂ ਲੈ ਕੇ ਬੋਲੋ. He is already well aware of those issues. So ਇਹ ਇੱਕ ਸਾਡੇ ਵਾਸਤੇ ਮੈਂ ਸਮਝਦਾ ਹਾਂ ਕਿ blessing ਹੋਊਗੀ ਜੇ Ravi ji elected, not Jay, he will definitely be elected. I'm quite sure ਕਿਉਂਕਿ ਕੁਦਰਤ ਦਾ ਇੱਕ ਤਰੀਕਾ ਆ ਜਦੋਂ ਸਾਰਾ ਕੁਛ ਇਨ ਪਲੇਸ ਹੁੰਦਾ ਆ ਔਰ ਉਦੋਂ ਜਿਹੜੀਆਂ opportunities ਬਣਦੀਆਂ ਨੇ ਔਰ ਉਹਦੇ ਵਿੱਚੋਂ ਫਿਰ ਬਹੁਤ ਕੁਛ ਚੰਗਾ ਨਿਕਲਦਾ ਆ. So I'm very hopeful and optimistic ਕਿ ਸਾਡਾ ਜਿਹੜਾ representative ਆ he will be in the next Congress.
ਔਰ ਸਾਡੇ ਜਿਹੜੇ ਬਹੁਤ ਕੁਝ ਡੇ ਟੂ ਡੇ ਉੱਥੇ ਐਡਰੈਸ ਹੋਣ ਵਾਲੀਆਂ ਗੱਲਾਂ ਨੇ, ਪਾਲਿਸੀ ਮੈਟਰਸ ਦੇ ਉੱਤੇ, ਹਿਊਮਨ ਰਾਈਟਸ ਦੇ ਉੱਤੇ, ਸਿਵਲ ਰਾਈਟਸ ਦੇ ਉੱਤੇ, ਇਹ ਵਿਲ ਬੀ ਐਡਰੈਸਡ ਮੋਰ appropriately and more forcibly ਜਦੋਂ ਸਾਡਾ ਆਪਣੀ ਰਿਪਰੈਜ਼ੈਂਟੇਸ਼ਨ ਯੂਐਸ ਕਾਂਗਰਸ ਦੇ ਵਿੱਚ ਹੋਏਗੀ। Absolutely. Yadwinder ji, just a closing comment on unity. Of course, ਸਾਡੀ ਇੱਥੇ ਛੋਟੀ ਜੀ minority ਦੇ ਵਿੱਚ ਵੀ ਲੋਕਾਂ ਦੇ ਬਹੁਤ ਵੱਖਰੇ ਵਿਚਾਰ ਹੁੰਦੇ, as it should be in a civil society, a political, discourse. But ਫਿਰ ਵੀ ਇਸ situation ਦੇ ਵਿੱਚ ਤੁਸੀਂ community ਨੂੰ unity ਵਾਲੀ ਏਕਤਾ ਬਾਰੇ ਕੀ ਮੈਸੇਜ ਦੇ ਸਕਦੇ ਹੋ ਜਿੱਥੇ ਤੱਕ ਇਸ ਕੈਂਪੇਨ ਦੀ ਗੱਲ ਆਉਂਦੀ ਹੈ? ਦੇਖੋ ਜੀ, ਮੈਂ ਸਮਝਦਾ ਕਿ ਸਾਡੀ ਕਮਿਊਨਿਟੀ ਨੇ ਇਸ ਮਸਲੇ ਉੱਤੇ ਖਾਸ ਕਰਕੇ ਜਿਹੜੀ ਰਵੀ ਭੱਲਾ ਦੀ ਕੰਪੇਨ ਆ ਉਸ ਮਸਲੇ 'ਚ ਕੰਪਲੀਟ ਜਿਹੜੀ ਹੈਗੀ ਆ ਯੂਨਿਟੀ ਦਿਖਾਈ ਆ। ਅਸੀਂ ਉਸ ਦਿਨ ਵੀ ਦੇਖ ਲਓ, ਸਾਡੀ ਨਿਊ ਜਰਸੀ ਦੇ ਤਕਰੀਬਨ ਜਿੰਨੇ ਸਾਰੇ ਵੱਖ-ਵੱਖ ਜਿਹੜੇ ਗੁਰਦੁਆਰਾ ਸਾਹਿਬਾਨ ਸੀਗੇ ਉੱਥੋਂ ਲੋਕ ਆਏ ਹੋਏ ਸੀਗੇ, ਕਮਿਊਨਿਟੀ ਲੀਡਰਸ ਆਏ ਹੋਏ ਸੀਗੇ, ਵੱਖ-ਵੱਖ ਬਿਜ਼ਨਸਮੈਨ ਆਏ ਹੋਏ ਸੀਗੇ। ਸੋ there is no disagreement or there is no ਕਿਸੇ ਦੀ ਨਾਰਾਜ਼ਗੀ ਨਹੀਂ ਹੈਗੀ ਇਸ ਮਸਲੇ ਦੇ ਉੱਤੇ, ਜਾਂ ਕੋਈ ਇਹ ਨਹੀਂ ਚਾਹੁੰਦਾ ਕਿ ਕੋਈ ਵੀ ਸਾਡਾ obviously ਕੋਈ ਕਿਉਂ ਚਾਹੂਗਾ, ਪਰ ਗੱਲ ਇਹ ਆ ਕਿ ਉਹਦੀ ਜਿਹੜੀ ਸ਼ੋ ਆਫ ਹੈਗੀ ਆ ਉਹ ਇੱਕ ਸਾਡੀ ਕਮਿਊਨਿਟੀ ਨੇ ਕੀਤੀ ਆ ਪਿਛਲੇ ਸੈਟਰਡੇ, ਜਿਹਦੇ ਵਿੱਚ ਚਲੋ we able to raise good amount of money ਆਪਣੇ ਰਵੀ ਜੀ ਲਈ, ਤਾਂ ਕਿ ਉਹਨਾਂ ਦੀ ਜਿਹੜੀ ਕੰਪੇਨ ਆ ਉਹ ਹੋਰ ਸਕਸੈਸਫੁਲ ਤਰੀਕੇ ਨਾਲ ਚੱਲ ਸਕੇ। ਔਰ ਇਸੇ ਤਰੀਕੇ ਨਾਲ ਈਵਨ ਸਾਰੇ ਯੂਐਸ ਦੇ ਵਿੱਚ ਵੱਖਰੇ ਪਾਰਟਸ ਦੇ ਵਿੱਚ ਜਿੱਥੇ ਵੀ ਇਹ ਗਏ ਨੇ, ਇਹਨਾਂ ਨੂੰ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ ਆ। ਔਰ ਇਹ ਸਾਰਿਆਂ ਵਾਸਤੇ ਇੱਕ ਬਹੁਤ ਚੰਗੇ ਆਗਾਜ਼ ਵਾਲੀ ਗੱਲ ਆ। ਔਰ ਖਾਸ ਕਰਕੇ ਸਾਡੀ ਜਿਹੜੀ ਨੈਕਸਟ ਜਨਰੇਸ਼ਨ ਆ, ਜਿਹੜੇ ਸਾਡੇ ਨਵੇਂ ਬੱਚੇ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੇ ਸਿਸਟਮ ਦਾ ਪਾਰਟ ਬਣਨਾ ਹੈ, ਉਹਨਾਂ ਵਾਸਤੇ ਇੱਕ ਓਪਨਿੰਗ ਵੀ ਇਹਦੇ ਨਾਲ ਹੋਊਗੀ, ਤਾਂ ਕਿ ਦੇ ਕੈਨ ਥਿੰਕ ਆਫ ਕਿ ਭਾਈ ਅਸੀਂ ਵੀ ਪਬਲਿਕ ਸਰਵਿਸ ਵਿੱਚ ਜਾ ਕੇ ਵੀ ਕੈਨ ਬੀ ਮੇਅਰਸ, ਵੀ ਕੈਨ ਬੀ ਕਾਂਗਰਸਮੈਨ। ਔਰ ਮੈਂ ਸਮਝਦਾ ਕਿ ਇੱਕ ਸਾਡੇ ਵਾਸਤੇ ਬਲੈਸਿੰਗ ਹੀ ਆ ਕਿ ਜਿਹੜਾ ਇਹ ਓਪਰਚੁਨਿਟੀ ਬਣੀ ਆ ਕਾਂਗਰਸਮੈਨ ਵਾਸਤੇ। ਸੋ ਇਸੇ ਤਰੀਕੇ ਨਾਲ ਪਲੱਸ ਦੇਖੋ, ਮੈਂ ਇੱਕ ਆਮ ਤੌਰ ਤੇ ਕਹਿੰਦਾ ਹੁੰਦਾ ਕਿ ਜਦੋਂ ਮਿਸਟਰ ਓਬਾਮਾ ਪ੍ਰੈਜ਼ੀਡੈਂਟ ਬਣੇ ਸੀਗੇ ਤਾਂ ਨੋਬਡੀ ਵੁੱਡ ਥਾਟ ਆਫ ਹਿਮ ਹੀ ਵਿਲ ਬੀ ਪ੍ਰੈਜ਼ੀਡੈਂਟ, ਫਸਟ ਬਲੈਕ ਪ੍ਰੈਜ਼ੀਡੈਂਟ ਇਨ ਯੂਨਾਈਟਿਡ ਸਟੇਟਸ। ਪਰ ਕੁਦਰਤ ਦਾ ਰੰਗ ਦੇਖੋ ਕਿ ਵਿਦ ਦ ਟਾਈਮ ਹੀ ਸੈਕੰਡ ਟਾਈਮ ਵੀ ਉਹ ਇਲੈਕਟ ਹੋਏ। ਸੋ ਇਹ ਇੱਕ ਮੈਂ ਸਮਝਦਾ ਕਿ ਇਹ ਸਮਾਂ ਹੀ ਹੁੰਦਾ ਇੱਕ ਜਿਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਉਹ ਹੋਣੀਆਂ ਹੁੰਦੀਆਂ। ਔਰ ਆਈ ਐਮ ਵੈਰੀ ਆਪਟੀਮਿਸਟਿਕ ਅਬਾਊਟ ਇਟ ਕਿ ਇਹ ਮਹਾਰਾਜ ਕਿਰਪਾ ਕਰੂਗਾ। ਸਾਡੀ ਸਾਰਿਆਂ ਦੀ ਅਰਦਾਸ ਆ ਕਿ ਰਵੀ ਜੀ ਕਾਮਯਾਬ ਹੋਣ ਔਰ ਸਾਨੂੰ ਰਿਪਰੈਜ਼ੈਂਟ ਕਰਨ ਯੂਐਸ ਕਾਂਗਰਸ ਦੇ ਵਿੱਚ। ਜੀ, ਥੈਂਕ ਯੂ ਸੋ ਮਚ ਯਾਦਵਿੰਦਰ ਸਿੰਘ ਜੀ। ਵੰਸ ਅਗੇਨ ਅਰਦਾਸ ਦੇ ਨਾਲ ਐਕਸ਼ਨ ਵੀ ਸਾਨੂੰ ਚਾਹੀਦਾ ਹੈ। ਸੋ ਜਿੱਥੇ ਤੱਕ ਐਕਸ਼ਨ ਦੀ ਗੱਲ ਆਉਂਦੀ ਹੈ, ਮੇਅਰ ਭੱਲਾ, ਕੈਨ ਯੂ ਟੈਲ ਆਵਰ ਵਿਊਅਰਸ ਬਿਫੋਰ ਵੀ ਗੋ what their call to action is? Voting ਕਦੋਂ ਹੋ ਰਹੀ ਹੈ, ਕੀ ਉਹਨਾਂ ਨੂੰ ਜਾਣਕਾਰੀ ਪਤਾ ਹੋਣੀ ਚਾਹੀਦੀ ਹੈ? If someone wants to connect with your campaign or support you, what do they need to know, Mayor Bhalla? Sure, you can support the campaign in various ways. First thing is register to vote. Everybody, no matter where you live, Queens, Manhattan, Flushing, New Jersey, the tri-state area, make your voice heard. That's most important for the Sikh community. In New Jersey, the deadline to vote in the June 4th primary is 20 days before June 4th. So count back 20 days. It's very easy to register to vote. You simply go online. You can type in a simple Google search and you can actually register online in New Jersey. I'm sure it's a very similar process in New York. So that's very important. If you want to support the campaign, it's bhalla4nj.com. There you can sign up to volunteer. We have people knocking on doors every night and every weekend now. So if you want to be in the district physically on the ground, sign up to volunteer. And obviously, if you want to contribute, that opportunity is at the same website, bhalla4nj.com.
And I have to say one thing here, Mayor Bhalla, about the door knocking and the volunteering, right? ਕਦੀ ਕਵਾਰ ਸਾਨੂੰ ਇਹ ਕਮਿਊਨਿਟੀ ਸੁਣਨ ਨੂੰ ਮਿਲਦਾ ਹੈ ਕਿ ਦੇਖੋ ਮੈਂ ਤਾਂ ਵੋਟ ਨਹੀਂ ਪਾ ਸਕਦਾ ਕਿ ਮੈਂ ਕਿਸ ਤਰ੍ਹਾਂ ਇਨਵੋਲਵ ਹੋਵਾਂ, ਹੈ ਨਾ? ਕਈ ਲੋਕਾਂ ਦੇ ਇਹੋ ਜਿਹੇ ਵੀ ਕਮੈਂਟਸ ਐਂਡ ਇਸ਼ੂਜ਼ ਹੁੰਦੇ ਹੈ, and we tell them, look, you can always volunteer, right? In fact, you shared a really endearing story ਕਿ ਕਿਸ ਤਰ੍ਹਾਂ ਤੁਸੀਂ ਆਪ in your early years went door knocking in a state that's very far from New Jersey. Can you quickly share that story with our viewers? Yeah, well, I was surprised when then Senator Obama had won the 2007 Iowa primary. So I shut down my law firm. My brother and I, we drove up to New Hampshire and we knocked on doors in 5-foot snow. But that really taught us that, don't underestimate the difference that you can make as an individual. It takes that collective effort to make change in America. We saw it in 2008 or 2009 with the president, and that's how you make history. You do it as a community together in unity. How inspiring, and what a full circle. Once again, Mayor Ravi Bhalla ji, we wish you and your campaign all the best of luck. You seem to have the strongest of our community's leaders standing right behind you. And just like Yadwinder ji ne kaha, it seems that the pieces are all falling into place. But we will keep a close eye on this election, especially regarding your Democratic opponent at the time, the current incumbent, Robert Menendez Jr. But in any case, Mayor Bhalla, do join us again. It was a pleasure having you on the program tonight. And tuhanu donanu sat sri akal. ਸਤਿ ਸ੍ਰੀ ਅਕਾਲ। ਜੀ ਸੋ ਅਸੀਂ ਬਾਰ-ਬਾਰ ਤੁਹਾਨੂੰ ਇਸ ਇਵੈਂਟ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਕਮਿਊਨਿਟੀ ਦੇ ਲੀਡਰਸ ਇਕੱਠੇ ਹੋਏ ਸੀ ਇਸ ਪਾਸਟ ਵੀਕਐਂਡ ਮੇਅਰ ਭੱਲਾ ਦੀ ਕੰਗਰੈਸ਼ਨਲ ਕੈਂਪੇਨ ਨੂੰ ਸਪੋਰਟ ਕਰਨ ਲਈ। ਆਫ ਕੋਰਸ ਮੈਂ ਤੁਹਾਨੂੰ ਕੁਝ ਸੀਨਸ ਇਸ ਫੰਡਰੇਜ਼ਰ ਤੋਂ ਵੀ ਦਿਖਾਉਣਾ ਚਾਹੁੰਦੀ ਹਾਂ ਐਂਡ ਉਨ ਕਮਿਊਨਿਟੀ ਲੀਡਰਸ ਦੇ ਨਾਲ ਤੁਹਾਡੀ ਥੋੜ੍ਹੀ ਜਿਹੀ ਸਾਂਝ ਕਰਨਾ ਚਾਹੁੰਦੀ ਹਾਂ ਜੋ ਕਿ ਮੇਅਰ ਭੱਲਾ ਦੀ ਕੈਂਪੇਨ ਨੂੰ जोर शोर ਦੇ ਨਾਲ ਸਪੋਰਟ ਕਰ ਰਹੇ ਹਨ। ਇੱਥੇ ਦੀਵਾਨ ਬੈਂਕੁਏਟ ਹਾਲ ਤੋਂ ਇੱਕ ਫੰਡਰੇਜ਼ਰ ਇਵੈਂਟ ਤੇ ਸਾਡੀ ਟੀਮ ਪਹੁੰਚੀ ਹੋਈ ਹੈ ਜਿੱਥੇ ਕਰੰਟ ਹੋਬੋਕਨ ਮੇਅਰ ਰਵੀ ਭੱਲਾ ਦੀ ਸਪੋਰਟ ਦੇ ਵਿੱਚ ਕਮਿਊਨਿਟੀ ਇਕੱਠੀ ਹੋਈ ਹੈ। ਹੁਣ ਸਾਡੇ ਨਾਲ ਜੁੜੇ ਹਨ ਕੈਮ ਕੈਲਾ ਜੀ। ਕੈਮ, of course, people know you as this community activist, a champion of women's rights in the professional setting. ਤੁਸੀਂ ਤੇ ਸੁਖਵਿੰਦਰ ਜੀ ਕਿੰਨਾ ਕੁਛ ਕਰਦੇ ਹੋ ਕਮਿਊਨਿਟੀ ਲਈ, everyone ਤੁਹਾਡੇ ਕੰਮ ਦੇ ਨਾਲ ਵਾਕਿਫ ਹੈ। ਬਟ ਕੈਮ ਜੀ, ਜਦੋਂ ਅਸੀਂ ਇਹੋ ਜਿਹੀ ਪੋਲੀਟੀਕਲ ਐਕਟੀਵਿਟੀਜ਼ ਦੀ ਗੱਲ ਕਰਦੇ, ਇੰਗੇਜਮੈਂਟ ਅਤੇ ਲੋਕਾਂ ਦੇ ਇੰਟਰਸਟ ਬਾਰੇ ਗੱਲ ਕਰਦੇ ਆ, ਉਹਨਾਂ ਦੀ ਇਨਵੋਲਵਮੈਂਟ ਬਾਰੇ ਗੱਲ ਕਰਦੇ ਆ, ਅੱਜ ਇਸ ਇਵੈਂਟ ਨੂੰ ਲੈ ਕੇ ਐਂਡ ਓਵਰਆਲ ਪੋਲੀਟੀਕਲ ਇੰਗੇਜਮੈਂਟ ਨੂੰ ਲੈ ਕੇ ਤੁਸੀਂ ਕੀ ਕਹਿ ਸਕਦੇ ਹੋ? ਆਈ ਥਿੰਕ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਕੰਮ ਹੈਗਾ ਹੈ ਆਪਣਾ ਕਿ ਆਪਾਂ ਜਾ ਕੇ ਵੋਟ ਕਰੀਏ, ਕਿ ਆਪਾਂ ਨੂੰ ਇਸ਼ੂਜ਼ ਪਤਾ ਹੋਵੇ ਕਿ ਕੀ ਆ, ਕਿਉਂ ਅਸੀਂ ਵੋਟ ਕਰਨਾ ਆ। ਕਮਿਊਨਿਟੀ ਨੂੰ ਆਪਾਂ ਨੂੰ ਗੈਲਵਨਾਈਜ਼ ਕਰਨਾ ਪੈਣਾ ਆ। ਉਹਦਾ ਮਤਲਬ ਹੈਗਾ ਆ ਕਿ ਨਿਆਣਿਆਂ ਨੂੰ ਨਹੀਂ ਪਤਾ ਕੀ ਇਸ਼ੂਜ਼ ਆ, ਮਾਂ ਪੇ ਸਿੱਖੇ ਕਿ ਇਸ਼ੂਜ਼ ਦਾ ਕੀ ਆ, ਕਿਉਂ ਅਸੀਂ ਰਵੀ ਲਈ ਵੋਟ ਕਰਨਾ ਆ, ਕਿ ਸਾਡੇ ਫਾਇਦੇ ਲਈ ਕੀ ਕੰਮ ਹੋਣਾ ਆ। ਨਾਲੇ ਜੇ ਨਿਆਣੇ ਨਹੀਂ ਜਾ ਕੇ ਵੋਟ ਕਰਦੇ ਕਿ ਆਪਾਂ ਉਹਨਾਂ ਦੇ ਮੇਲ ਇਨ ਬੈਲਟਸ ਲੈ ਲਈਏ, ਘਰੇ ਲੈ ਕੇ ਆਓ, ਉਹਨਾਂ ਨਾਲ ਗੱਲ ਕਰੋ ਕਿ ਕਿਉਂ ਆਪਾਂ ਵੋਟ ਕਰਨਾ ਆ, ਕਿ ਇਹਦੀ ਜ਼ਰੂਰਤ ਕਿਉਂ ਆ। ਕਿ ਜੇ ਆਪਾਂ ਸਾਰੇ ਜਾ ਕੇ ਵੋਟ ਨਹੀਂ ਕਰਦੇ ਫਿਰ ਜਿੰਨੇ ਮਰਜ਼ੀ ਪੈਸੇ ਆਪਾਂ ਦੇਈਏ ਕੋਈ ਫਾਇਦਾ ਨਹੀਂ ਹੋਣਾ ਆ। ਆਪਣੀ ਵੋਟ ਦੀ ਤਾਕਤ ਆ, ਪੈਸੇ ਵੀ ਚਾਹੀਦੇ ਆ ਪਰ ਵੋਟ ਜ਼ਿਆਦਾ ਜ਼ਰੂਰੀ ਆ। ਨਾਲੇ ਆਪਣੇ ਸਾਰੇ ਨਿਆਣੇ ਜਿਹੜੇ ਹੈਗੇ ਆ ਉਹ ਨਹੀਂ ਵੋਟ ਕਰਦੇ, ਇਹਦੀ ਬਹੁਤ ਵੱਡੀ ਪ੍ਰੋਬਲਮ ਆ। ਸੋ ਮਾਂ ਪਿਓ ਹੋ ਕੇ ਜੇ ਨਿਆਣੇ ਸਕੂਲੇ ਗਏ ਆ ਕੋਈ ਗੱਲ ਨਹੀਂ, ਤੁਸੀਂ ਮੇਲ ਇਨ ਬੈਲਟ ਮੰਗਾ ਲਓ ਆਪਣੇ ਨਿਆਣੇ ਲਈ। ਉਹ ਜਦੋਂ ਘਰੇ ਆਉਗੇ ਛੁੱਟੀ ਲਈ ਤੁਸੀਂ ਫਿਲ ਆਊਟ ਕਰਕੇ ਤੁਸੀਂ ਫਿਰ ਮੇਲ ਕਰ ਦਿਓ ਮੇਲ ਬਾਕਸ 'ਚ। ਈਜ਼ੀ ਸੋਲੂਸ਼ਨ ਆ ਪਰ ਆਪਣੇ ਮਾਂ ਪਿਓ ਨੂੰ ਕਰਨਾ ਪੈਣਾ ਆ। ਹੁਣ ਸਾਡੇ ਨਿਆਣੇ ਵੀ ਜਾਂਦੇ ਆ ਸਕੂਲੇ, ਐਸੀ ਮੈਂ ਘਰੇ ਮੰਗਾ ਲਏ ਸੀ ਵੋਟਸ। ਮੈਂ ਕਿਹਾ ਨਿਆਣੇ ਜਦੋਂ ਤੁਸੀਂ ਆਏਂਗੇ ਆਹ ਰੀਜ਼ਨ ਆ ਕਿ ਤੁਹਾਡਾ ਕੀ ਖਿਆਲ ਆ ਇਹਦੇ ਬਾਰੇ। ਐਂਡ ਵੀ ਟਾਕ ਅਬਾਊਟ ਦੀ ਇਸ਼ੂਜ਼ ਐਂਡ ਵੀ ਸੇ ਦਿਸ ਇਜ਼ ਦ ਵਾਈ ਐਂਡ ਵਾਈ ਵੀ ਵਾਂਟ ਟੂ ਵੋਟ ਫॉर ਰਵੀ। ਕੋਈ ਨਿਆਣੇ ਸੋਚਦੇ ਨਹੀਂ, ਕੋਈ ਨਿਆਣੇ ਜ਼ਿਆਦਾ ਇਨਵੋਲਵਡ ਆ ਐਂਡ ਦੈਟਸ ਗ੍ਰੇਟ, ਪਰ ਗੱਲ ਤਾਂ ਕਰੋ ਕਰੇ। Kamji, I'd love for you to give us a few words on the importance of representation. You were telling me about this before when we were talking, right? कि कुछ candidates ਹੁੰਦੇ ਆ कि of course ਅਸੀਂ merit ਤੇ ਉਹਨਾਂ ਨੂੰ ਅੱਗੇ support ਕਰਦੇ ਆ, ਪਰ ਜਦੋਂ ਆਪਣੀ community, ਆਪਣੀ ਇੱਕ minority ਦੀ ਵੀ minority community ਦੀ ਗੱਲ ਆਉਂਦੀ, how important is representation that folks are in Congress that look like us? Yeah, it's extremely important. If we don't support our own community, our rights don't get as much attention as they need, right? We do have issues with
racism and hate crimes and biases. And if we have someone that's representing us in Congress, we have the ability to have that national platform, right? And that's so important. If people on a national level say, hey, wait, Sikh rights are important, and there's a problem, and it's systemic within the communities, that there is this inherent racism in certain parts of the country, that we need to address this. It's not going to be a solution that happens in one county or in one city. This has to be a national change. And we can only do that if we have representation on a national scale. Very well said. Once again, Cam Kalaji, thank you so much, not just for being here today, but for delivering such an important message. Sade bachchiyan lai, sade buzurgan lai, everyone watching, go and get the vote out. Thank you. And especially to the moms, please, ਮੰਮੀਆਂ ਦੇ ਕੰਮ ਹੁੰਦੇ ਆ, I know ਅਸੀਂ ਸਾਰੇ ਨਿਆਣਿਆਂ ਦੇ ਕੰਮ ਐਸੀ ਕਰਦੇ ਆ, please, ਆਪੇ ਹਿੰਮਤ ਮਾਰ ਕੇ ਤੁਸੀਂ ਨਿਆਣਿਆਂ ਨੂੰ ਕਹੋ, ਵੋਟ ਕਰੋ ਜਾ ਕੇ, ਉਹਨਾਂ ਨੂੰ ਚੇਤਾ ਕਰਾਓ, ਉਹਨਾਂ ਦੇ ਬੈਲਟਸ ਮੰਗਾ ਲਓ ਘਰ ਨੂੰ, but do what you can, because ਇਹ ਸਾਰਿਆਂ ਦੀ ਜ਼ਿੰਮੇਵਾਰੀ ਹੈ, ਇਕੱਠੇ ਅਸੀਂ ਕਰੀਏ ਕੰਮ। Thank you so much. You're welcome. ਸਾਡੇ ਨਾਲ ਹੁਣ ਜੁੜੇ ਹਨ ਸਰਦਾਰ ਓਂਕਾਰ ਸਿੰਘ ਜੀ। ਜਦੋਂ ਸੇਵਾ ਦੀ ਗੱਲ ਆਉਂਦੀ ਹੈ, ਇੱਕ ਸੰਸਥਾ ਦਾ ਨਾਮ ਲੈਟਸ ਸ਼ੇਅਰ ਅ ਮੀਲ ਨੇਸ਼ਨ ਵਾਈਡ ਸੁਣਿਆ ਜਾਂਦਾ ਹੈ, ਮੰਨਿਆ ਜਾਂਦਾ ਹੈ, ਬਟ ਅੱਜ ਓਂਕਾਰ ਸਿੰਘ ਜੀ ਸਾਡੇ ਨਾਲ ਜੁੜੇ ਹਨ। ਇੱਕ ਅਨੋਖੀ ਸੇਵਾ ਪੱਖੋਂ ਪੋਲੀਟੀਕਲੀ ਇੰਗੇਜ ਹੋਣਾ ਵੀ ਇੱਕ ਬਹੁਤ ਵੱਡੀ ਕੌਮ ਦੀ ਸੇਵਾ ਹੁੰਦੀ ਹੈ, ਖਾਸ ਕਰਕੇ ਇਸ ਮੁਲਕ ਦੇ ਵਿੱਚ ਜਿੱਥੇ ਅਸੀਂ ਸਿੱਖ ਹੋਣ ਦੇ ਨਾਤੇ ਇੱਕ ਮਾਈਨੋਰਿਟੀ ਦੀ ਵੀ ਮਾਈਨੋਰਿਟੀ ਆ। ਓਂਕਾਰ ਸਿੰਘ ਜੀ, ਅੱਜ ਤੁਸੀਂ ਰਵੀ ਭੱਲਾ ਜੋ ਕਿ ਕਰੰਟਲੀ ਹੋਬੋਕਨ ਦੇ ਮੇਅਰ ਹਨ, ਉਹਨਾਂ ਦੀ ਕੰਗਰੈਸ਼ਨਲ ਰੇਸ ਦੇ ਲਈ ਇੱਥੇ ਪਹੁੰਚੇ ਹੋ, ਤੁਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹੋ, ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਕੀ ਮੈਸੇਜ ਦਰਸ਼ਕਾਂ ਨੂੰ ਦੇਣਾ ਚਾਹੋਗੇ ਤਾਂ ਕਿ ਉਹ ਵੀ ਇਸ ਪੋਲੀਟੀਕਲ ਪ੍ਰੋਸੈਸ ਦੇ ਵਿੱਚ ਇੰਗੇਜ ਹੋਣ, ਆਪ ਦੀ ਸਪੋਰਟ ਅਤੇ ਆਪ ਦੀ ਵੋਟ ਪਾਣ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੀਆਂ ਕੰਟਰੀਆਂ ਛੱਡ ਕੇ ਇੱਥੇ ਆਪਣਾ ਬੈਟਰ ਲਾਈਫ ਲਈ ਆਏ ਸੀ। ਉਸ ਤੋਂ ਬਾਅਦ ਆਪਣੇ ਸਾਰੇ ਆਪਣੇ ਘਰ ਹੁੰਦੇ ਗਏ, ਹੁਣ ਆਪਣੇ ਫੈਮਲੀਆਂ ਹੋ ਗਈਆਂ, ਬੱਚੇ ਹੋ ਗਏ, ਹੁਣ ਆਪਾਂ ਨੂੰ ਇਹਨਾਂ ਦੀ ਪੋਲੀਟੀਕਲ ਦੇ ਵਿੱਚ ਵੀ ਸਾਨੂੰ ਬਣਦਾ ਪਹੁੰਚਣਾ। ਉਹਦੇ ਪਹੁੰਚਣ ਦੇ ਲਈ ਸਾਰੇ ਕਾਫੀ ਧਰਮਾਂ ਦੇ ਲੋਕੀ ਆਏ ਨੇ, ਕਾਫੀ ਇੰਡੀਆ ਤੋਂ ਵੀ ਬੰਦੇ ਇਨਵੋਲਵ ਹੋਏ ਨੇ, ਤਾਂ ਸਾਡੇ ਸਿੱਖ ਬਹੁਤ ਪਿੱਛੇ ਰਹਿ ਗਏ ਨੇ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਸਿੱਖ ਵੀ ਇਹਦੇ ਵਿੱਚ ਹਿੱਸਾ ਲੈਣ। ਆ ਸਾਡੇ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹ ਮਾਣ ਵਾਲੀ ਗੱਲ ਆ ਕਿ ਭੱਲਾ ਜੀ ਮੋਹਰੇ ਆਏ ਨੇ, ਤਾਂ ਸਾਡਾ ਫਰਜ਼ ਬਣਦਾ ਕਿ ਆਪਾਂ ਨੂੰ ਵੱਧ ਤੋਂ ਵੱਧ ਆਪਾਂ ਉਹਨਾਂ ਦੀ ਹੈਲਪ ਕਰੀਏ ਅਤੇ ਆਪਾਂ ਉਹਨਾਂ ਦੀ ਇਹ ਕੰਪੇਨ ਨੂੰ ਸਿਰੇ ਚੜਾਈਏ। ਦਿਲੋਂ ਚਾਹੀਦਾ ਆ, ਕਿਉਂਕਿ ਆਪਾਂ ਨੇ ਹੁਣ ਜੇ ਇੱਥੇ ਰਹਿਣਾ ਆ, ਇੱਥੇ ਸਾਰਾ ਕੁਝ ਕਰਨਾ ਤਾਂ ਸਾਨੂੰ ਅਗਲੀ ਪੜਾਅ ਦੇ ਉੱਤੇ ਵੀ ਪਹੁੰਚਣ ਦੇ ਲਈ ਇਹਨਾਂ ਦੀ ਸੇਵਾ ਦੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਕੈਨੇਡਾ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਵਿੱਚ ਸਾਡੇ ਸਿੱਖ ਨੁਮਾਇੰਦੇ ਬਹੁਤ ਹੀ ਉੱਦਮ ਦੇ ਨਾਲ ਕੰਮ ਕਰ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਅਮਰੀਕਾ ਦੇ ਵਿੱਚ ਵੀ ਸਾਡੀ ਕਮਿਊਨਿਟੀ ਅੱਗੇ ਆਵੇ। ਜੋ ਸਾਡੀਆਂ ਸਿੱਖਾਂ ਦੀਆਂ ਜਾਂ ਸਾਡੇ ਬੱਚਿਆਂ ਦੀਆਂ ਪ੍ਰੋਬਲਮਾਂ ਆ, ਉਹਨਾਂ ਨੂੰ ਅਸੀਂ ਅੱਗੇ ਲਿਜਾ ਸਕੀਏ। ਤਾਂ ਜਾਂ ਕਿ ਜਿਵੇਂ ਕਿ ਰਵੀ ਭੱਲਾ ਜੀ ਹਨ, ਇਹਨਾਂ ਨੇ ਕਾਫੀ ਸਟਰਗਲ ਕੀਤਾ ਇਸ ਕੰਟਰੀ ਦੇ ਵਿੱਚ, ਅਤੇ ਮੇਅਰ ਬਣ ਕੇ ਵੀ ਉਹ ਅੱਗੇ ਸਾਰੀ ਕਮਿਊਨਿਟੀ ਦਾ ਸੋਚ ਰਹੇ ਨੇ। ਸੋ ਅਸੀਂ ਚਾਹੁੰਦੇ ਇਹਨਾਂ ਨੂੰ ਵੇਖ ਕੇ ਸਾਡੇ ਬੱਚੇ, ਆਉਣ ਵਾਲਾ ਭਵਿੱਖ ਵੀ ਇਹਨਾਂ ਨੂੰ ਫੋਲੋ ਕਰਕੇ ਇਸ ਪੋਲੀਟਿਕਸ ਦੇ ਵਿੱਚ ਜਾਣ, ਤਾਂ ਜੋ ਅਸੀਂ ਆਪਣੀਆਂ ਪ੍ਰੋਬਲਮਾਂ ਨੂੰ ਹੋਰ ਅੱਗੇ ਲਿਜਾ ਕੇ ਅਸੀਂ ਜਿਹੜੇ ਪਬਲਿਕ ਦੇ ਨਾਲ ਸਾਂਝੀਆਂ ਕਰ ਸਕੀਏ। ਸੋ ਮੈਂ ਜਸ ਪੰਜਾਬੀ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ, ਜੋ ਕਿ ਸਿੱਖਾਂ ਦੀ ਆਵਾਜ਼ ਨੂੰ ਹਮੇਸ਼ਾ ਹੀ ਜਿਹੜੀ ਸਾਡੀ ਕਮਿਊਨਿਟੀ ਆ, ਜਿਹੜੇ ਦਰਸ਼ਕ ਆ, ਉਹਨਾਂ ਤੱਕ ਪਹੁੰਚਾਉਂਦੇ ਰਹਿੰਦੇ ਹਨ। ਸੋ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਮਿਊਨਿਟੀ ਮੈਂਬਰਸ ਦੇ ਨਾਲ ਗੱਲ ਕਰਦੇ ਹਾਂ, ਜੁੜੇ ਰਹੋ। ਹਾਂਜੀ ਅੰਕਲ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਰਵੀ ਜੀ ਦੀ ਸਪੋਰਟ ਦੇ ਵਿੱਚ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਾਂ ਇਹ ਵੀ ਜਦ ਅਸੀਂ ਸਾਰੇ ਬਾਕੀ ਖੇਤਰਾਂ ਵਿੱਚ ਮੱਲਾਂ ਮਾਰੀਆਂ, ਤਾਂ ਸਾਨੂੰ ਪੋਲੀਟੀਕਲ ਵੀ ਇਸ ਕੰਮ 'ਚ ਅੱਗੇ ਆਉਣਾ ਚਾਹੀਦਾ। ਬਾਕੀ ਦੂਸਰੀ ਗੱਲ ਇਹ ਕਿ ਸਾਡੀ ਸਿੱਖ ਕੌਮ ਨੂੰ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ, ਨਾ ਕਿ ਜੇ ਕੋਈ ਸਾਡਾ ਕੈਂਡੀਡੇਟ ਖੜ੍ਹਦਾ ਤਾਂ ਉਹਦੀ ਫੁੱਲ ਸਪੋਰਟ ਕਰਨੀ ਚਾਹੀਦੀ ਹੈ, ਉਹਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਬਸ ਸਭ ਤੋਂ ਵੱਡੀ ਕਮੀ ਜਿਹੜੀ ਮੈਂ ਮਹਿਸੂਸ ਕਰਦਾ ਉਹ ਇਹੀ ਆ ਕਿ ਸਾਡੀ ਕੌਮ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੀ। ਸਿਰਫ ਜੇ ਇਕੱਠੇ ਹੋ ਜਾਣ ਤੇ ਬਹੁਤ ਵੱਡਾ ਮਾਰਕਾ ਮਾਰ ਸਕਦਾ। ਇਹ ਕਿਹਾ ਗਿਆ ਸੀ ਕਿ ਕਾਰਟਰੇਟ ਨਿਊ ਜਰਸੀ, ਜੋ ਕਿ ਇੱਕ ਛੋਟਾ ਜਿਹਾ ਸ਼ਹਿਰ ਨਿਊਯਾਰਕ ਸਿਟੀ ਤੋਂ ਲਗਭਗ 40 ਮਿੰਟ ਦੂਰ ਪੈਂਦਾ ਹੈ, ਕਿ ਕਾਰਟਰੇਟ ਨੂੰ ਕਰਤਾਰਪੁਰ ਬਣਾਇਆ ਜਾਊਗਾ। ਅੱਜ ਕਾਰਟਰੇਟ ਦੇ ਵਿੱਚ ਮੈਜੋਰਿਟੀ ਪੋਪੂਲੇਸ਼ਨ ਪੰਜਾਬੀਆਂ ਦੀ, ਸਿੱਖਾਂ ਦੀ, ਸਾਡੇ ਗੁਰਦੁਆਰਿਆਂ ਦੀ ਚੜ੍ਹਦੀ ਕਲਾ ਹੈਗੀ। ਕਾਰਟਰੇਟ ਦੇ ਵਿੱਚ ਲੱਗਦਾ ਹੈ ਕਿ ਤੁਸੀਂ ਮਿੰਨੀ ਪੰਜਾਬ 'ਚ ਪਹੁੰਚੇ ਹੋਏ ਹੋ।
ਇਹੋ ਜੀ ਅਕੰਪਲਿਸ਼ਮੈਂਟ ਆਫ ਕੋਰਸ ਕਮਿਊਨਿਟੀ ਅਤੇ ਧਾਰਮਿਕ ਇੱਕ ਤੁਸੀਂ ਕਹਿ ਲਓ ਅਕੰਪਲਿਸ਼ਮੈਂਟ ਜ਼ਰੂਰ ਮੰਨੀ ਜਾ ਸਕਦੀ ਹੈ, ਬਟ ਕਿਤੇ ਨਾ ਕਿਤੇ ਇਹਦੇ ਵਿੱਚ ਇੱਕ ਪੋਲੀਟੀਕਲ ਪੁਸ਼ ਵੀ ਹੈਗੀ। ਸਾਡੇ ਨਾਲ ਹੁਣ ਜੁੜੇ ਹਨ ਸਤਨਾਮ ਵਿਰਕ ਜੀ। ਸਤਨਾਮ ਜੀ, ਤੁਸੀਂ ਸਿੱਖ ਕਾਜ਼ਸ ਦੇ ਵਿੱਚ, ਕਮਿਊਨਿਟੀ ਦੇ ਵਿੱਚ ਇੱਕ ਐਕਟਿਵਿਸਟ, ਇੱਕ ਲੀਡਰ ਦੇ ਤੌਰ ਤੇ ਵੇਖੇ ਜਾਂਦੇ ਹੋ, ਖਾਸ ਕਰਕੇ ਜਦੋਂ ਅਸੀਂ ਕਾਰਟਰੇਟ ਦੇ ਵਿੱਚ ਕੀ ਕੁਝ ਸਾਡੀ ਕਮਿਊਨਿਟੀ ਨੇ ਮੱਲਾਂ ਮਾਰੀਆਂ ਉਹਦੀ ਗੱਲ ਹੁੰਦੀ ਹੈ। ਅੱਜ ਤੁਸੀਂ ਇੱਥੇ ਇਸ ਫੰਡਰੇਜ਼ਰ ਇਵੈਂਟ ਦੇ ਵਿੱਚ ਪਹੁੰਚੇ ਹੋ ਰਵੀ ਜੀ ਦੀ ਸਪੋਰਟ ਦੇ ਲਈ, ਉਹਨਾਂ ਨੂੰ ਕਾਂਗਰਸ ਦੇ ਵਿੱਚ ਪਹੁੰਚਾਉਣ ਲਈ। ਕੀ ਮੈਸੇਜ ਤੁਸੀਂ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਪੋਲੀਟੀਕਲ ਮਸਲਾ ਜਿਹੜਾ ਹੈਗਾ, ਪੋਲੀਟੀਕਲ ਜਿਹੜਾ ਇੱਕ ਪਾਰਟ ਆ, ਔਰ ਦੂਸਰਾ ਜਿਹੜਾ ਹੈ ਰਿਲੀਜੀਅਸ ਪਾਰਟ ਹੈਗਾ। ਰਿਲੀਜੀਅਸ ਪਾਰਟ ਦੇ ਵਿੱਚ ਤਾਂ ਆਪਾਂ ਸਾਰਿਆਂ ਨੇ ਬੜੇ ਯੋਗਦਾਨ ਪਾ ਕੇ ਗੁਰਦੁਆਰੇ ਵੱਡੇ ਵੱਡੇ ਬਣਾਏ ਨੇ ਆਪਾਂ, ਹੈ ਨਾ। ਕਾਰਟਰੇਟ ਜਿਹਨੂੰ ਕਰਤਾਰਪੁਰ ਕਰਕੇ ਜਾਣਿਆ ਜਾਂਦਾ ਹੈ, ਉੱਥੇ ਇੱਕ ਸਿੱਖ ਡੇ ਪਰੇਡ ਵੀ ਨਿਕਲਦੀ ਹੈਗੀ ਹਰ ਸਾਲ, ਔਰ ਕਾਫੀ ਕਮਿਊਨਿਟੀ ਜਿਹੜੀ ਆਪਣੀ ਸਿੱਖਾਂ ਦੀ ਉੱਥੇ ਹੈਗੀ ਆ। 25% ਦੇ ਕਰੀਬ ਸਿੱਖ ਕਮਿਊਨਿਟੀ ਆ ਉਸ ਕਾਰਟਰੇਟ ਦੇ ਵਿੱਚ। ਹੁਣ ਪੱਖ ਲਈਏ ਆਪਾਂ ਪੋਲੀਟੀਕਲ ਦਾ, ਜਿੱਥੇ ਆਪਾਂ ਧਾਰਮਿਕ ਤੌਰ ਦੇ ਉੱਤੇ ਅਸੀਂ ਕਾਫੀ ਇਨਵੋਲਵ ਹਾਂ, ਉੱਥੇ ਸਾਨੂੰ ਪੋਲੀਟੀਕਲ ਵੀ ਇਨਵੋਲਵ ਹੋਣਾ ਬਹੁਤ ਹੀ ਜ਼ਰੂਰੀ ਹੈ। ਔਰ ਜਿਵੇਂ ਕਿ ਰਵੀ ਭੱਲਾ ਜੀ ਨੇ ਇਸ ਵੇਲੇ ਮੇਰਾ ਖਿਆਲ 6 ਸਾਲ ਤੋਂ ਉਹ ਮੇਅਰ ਨੇ ਹੋਬਕਨ ਦੇ, ਅਤੇ ਹੁਣ ਡਿਸਟ੍ਰਿਕਟ 8 ਦੇ ਵਿੱਚ ਉਹ ਕਾਂਗਰਸਮੈਨ ਲਈ ਖੜੇ ਹੋ ਰਹੇ ਨੇ। ਸਾਡੇ ਵਾਸਤੇ ਇੱਕ ਬੜੀ ਹੀ ਮਾਣ ਵਾਲੀ, ਫਖਰ ਵਾਲੀ ਗੱਲ ਆ ਕਿ ਇੱਕ ਕੇਸਾਧਾਰੀ ਸਿੱਖ ਜਿਹੜਾ ਹੈ ਉਹ ਪਹਿਲੀ ਵਾਰੀ ਇਹਦੇ ਵਿੱਚ ਇਨਵਾਲਵ ਹੋ ਰਿਹਾ, ਅਤੇ ਅਸੀਂ ਇਹਦਾ ਪੁਰਜੋਰ ਉਹਦੀ ਸਪੋਰਟ ਕਰ ਰਹੇ ਹਾਂ ਹਰ ਪੱਖੋਂ। ਹਰ ਆਦਮੀ ਨੂੰ ਅਸੀਂ ਬੇਨਤੀ ਕਰਾਂਗੇ, ਨਾਟ ਓਨਲੀ ਸਿੱਖ ਕਮਿਊਨਿਟੀ, ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਬੇਨਤੀ ਕਰਾਂਗੇ ਕਿ ਭਾਈ ਰਵੀ ਭੱਲੇ ਦਾ ਸਾਥ ਦਿਓ ਅਤੇ ਉਹਨੂੰ ਕਾਮਯਾਬ ਕਰੋ। ਸਤਨਾਮ ਜੀ, ਨਿਊ ਜਰਸੀ ਦੀ ਇੱਕ ਹੋਰ ਅਨੋਖੀ, ਮੈਂ ਕਹਾਂਗੀ ਯੂਨੀਕ ਅਕੰਪਲਿਸ਼ਮੈਂਟ ਹੈਗੀ ਕਿ ਸਾਡੇ ਕੇਸਧਾਰੀ ਸਿੱਖ ਕਿੰਨੀ ਅਕੰਪਲਿਸ਼ਮੈਂਟਸ ਹਾਸਿਲ ਕਰ ਚੁੱਕੇ ਹਨ। ਅਗਰ ਅਸੀਂ ਗੁਰਬੀਰ ਗਰੇਵਾਲ ਜੀ ਵੱਲ ਵੇਖੀਏ ਜੋ ਕਿ ਅਟਾਰਨੀ ਜਨਰਲ ਰਹੇ ਹਨ, ਰਵੀ ਜੀ ਵੱਲ ਵੇਖੀਏ, ਇਨਫੈਕਟ ਨਿਊ ਜਰਸੀ ਦੇ ਗਵਰਨਰ ਫਿਲ ਮਰਫੀ ਵੀ ਆਪ ਗੁਰਦੁਆਰਾ ਸਾਹਿਬ ਆ ਕੇ ਇੱਥੇ ਦੀ ਸਿੱਖ ਕਮਿਊਨਿਟੀ ਦੇ ਹੱਕਾਂ ਦੀ ਅਗਵਾਈ ਕਰਦੇ ਹਨ। ਇਹ ਮੈਸੇਜ ਕਿਸ ਤਰ੍ਹਾਂ ਬਾਕੀ ਸਟੇਟਸ ਅਡਾਪਟ ਕਰ ਸਕਦੀਆਂ? ਕੀ ਨਿਊ ਜਰਸੀ ਦੇ ਵਿੱਚ ਕੀਤਾ ਜਾ ਰਿਹਾ ਹੈ ਜੋ ਕਿ ਯੂਨਾਈਟਿਡ ਸਟੇਟਸ ਦੀ ਹਰ ਇੱਕ ਸਟੇਟ ਦੇ ਵਿੱਚ ਸਾਡੀ ਸਿੱਖ ਕਮਿਊਨਿਟੀ ਕਰ ਸਕਦੀ ਹੈ? ਦੇਖੋ ਜੀ, ਪਿਛਲੇ ਦਿਨੀ ਸਟੀਵ ਸਵਿਨੀ ਜੋ ਕਿ ਸੈਨੇਟ ਪ੍ਰੈਜ਼ੀਡੈਂਟ ਸਨ, ਜਿਨ੍ਹਾਂ ਨੇ ਕਿ ਗੁਰਦੁਆਰੇ ਸਾਡੇ 550 ਸਾਲਾ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੇ ਉੱਤੇ ਆਣ ਕੇ ਸਾਰੀ ਸਟੇਟ ਗਵਰਨਮੈਂਟ ਤਕਰੀਬਨ ਉੱਥੇ ਪਹੁੰਚੀ ਸੀਗੀ, ਉਹਦੀ ਵੀ ਫੰਡ ਰੇਜ਼ਿੰਗ ਸੀ। ਉਹ ਵੀ ਗਵਰਨਰ ਐਜ ਏ ਗਵਰਨਰ ਦੇ ਵਾਸਤੇ ਉਹ ਕੈਂਡੀਡੇਟ ਆ ਰਿਹਾ, ਔਰ ਅਸੀਂ ਉਹਦੀ ਫੰਡ ਰੇਜ਼ਿੰਗ 'ਤੇ ਗਏ ਸੀਗੇ। ਹੋਪਫੁਲੀ ਕਿ ਉਹ ਆਏਗਾ, ਔਰ ਸਾਡੇ ਉਹਨੇ ਪ੍ਰੋਮਿਸ ਕੀਤਾ ਕਿ ਉਹਨੇ 2 ਜਾਂ 3 ਸਿੱਖ ਜਿਹੜੇ ਨੇ ਉਹਨੇ ਆਪਣੀ ਵਿੱਚ ਲੈਣਾ ਉਹਨਾਂ ਨੇ, ਹੈ ਨਾ। ਅਤੇ ਇੱਕ ਉਹ ਵੀ ਬੜੀ ਵੱਡੀ ਮਾਣ ਵਾਲੀ ਗੱਲ ਆ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਹਰ ਸਿੱਖ ਕੋਸ਼ਿਸ਼ ਕਰ ਰਿਹਾ ਕਿ ਪੋਲੀਟੀਕਲ ਦੇ ਵਿੱਚ ਅਸੀਂ ਇਨਵਾਲਵ ਹੋਈਏ, ਨੋ ਮੈਟਰ ਕਿ ਉਹ ਲੋਕਲ ਗੌਰਮੈਂਟ ਹੈ, ਦੂਜੀ ਹੈ ਕਾਉਂਟੀ ਹੈ, ਜਾਂ ਸਟੇਟ ਗਵਰਨਮੈਂਟ ਹੈ, ਜਾਂ ਫੈਡਰਲ ਹੈ, ਸਾਨੂੰ ਸਾਰਿਆਂ ਦੇ ਵਿੱਚ ਹੀ ਯੋਗਦਾਨ ਪਾਉਣਾ ਚਾਹੀਦਾ ਹੈ। ਅੱਜ ਤੁਹਾਡੇ ਨਾਲ ਸਪੈਸ਼ਲ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਨਿਊ ਜਰਸੀ ਤੋਂ, ਤੇ ਨਿਊ ਜਰਸੀ ਦੀ ਕਮਿਊਨਿਟੀ ਇੱਥੇ ਵੱਧ ਚੜ ਕੇ ਹਾਜ਼ਰ ਹੋਈ ਹੈ ਰਵੀ ਭੱਲਾ ਦੇ ਸਪੋਰਟ ਦੇ ਵਿੱਚ, ਜੋ ਕਿ ਕਾਂਗਰਸ ਦੇ ਲਈ ਆਪਣੀ ਕੈਂਪੇਨ ਰਚ ਰਹੇ ਹਨ। ਹੁਣ ਸਾਡੇ ਨਾਲ ਜੁੜੇ ਹਨ ਇੱਕ ਇਹੋ ਜਿਹੇ ਇੰਡੀਵਿਜੂਅਲ ਜੋ ਨਾ ਕਿ ਸਿਰਫ ਪੰਜਾਬ ਦੀ ਪੋਲਿਟਿਕਸ ਦੀ ਦੁੱਖ ਦੀ ਰਗ ਉੱਤੇ ਇੱਕ ਪਲਸ ਰੱਖਦੇ ਹੈ, ਇੱਥੇ ਦੀ ਕਮਿਊਨਿਟੀ ਨੂੰ ਪੰਜਾਬ ਦੇ ਲਈ ਐਕਟੀਵੇਟ ਕਰਦੇ ਹੈ, ਬਟ ਆਪ ਇੱਥੇ ਦੇ ਪੋਲਿਟਿਕਸ ਦੇ ਵਿੱਚ ਵੀ ਐਕਟਿਵ ਰਹਿੰਦੇ ਹੈ। ਬੂਟਾ ਸਿੰਘ ਖਰੋੜ ਜੀ, ਸਭ ਤੋਂ ਪਹਿਲੇ ਤਾਂ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਾ ਸਿੰਘ ਜੀ, ਅੱਜ ਤੁਸੀਂ ਇੱਥੇ ਇੱਕ ਅਮਰੀਕਨ ਰੇਸ ਦੇ ਵਿੱਚ ਆਪ ਦੀ ਸਪੋਰਟ ਦੇਣ ਲਈ ਬਾਕੀ ਕਮਿਊਨਿਟੀ ਮੈਂਬਰਸ ਦੇ ਨਾਲ ਪਹੁੰਚੇ ਹੋ। ਕੀ ਮੈਸੇਜ ਤੁਸੀਂ ਵਿਊਅਰਸ ਨੂੰ ਦੇਣਾ ਚਾਹੋਗੇ? ਦੇਖੋ, ਅਸੀਂ ਅੱਜ ਮੈਂ ਸਮਝਦਾ ਕਿ ਨਿਊ ਜਰਸੀ ਦੇ ਜਿੰਨੇ ਪ੍ਰਮੁੱਖ ਸਾਡੇ ਗੁਰਦੁਆਰਾ ਸਾਹਿਬਾਨ ਨੇ, ਮੈਨੇਜਮੈਂਟ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪੰਥਕ ਜਥੇਬੰਦੀਆਂ ਔਰ ਪ੍ਰੋਮੀਨੈਂਟ ਸਿੱਖ ਸਾਡੀ ਸਟੇਟ ਦੇ ਸਾਰੇ ਮੌਜੂਦ ਨੇ। ਨਿਊ ਜਰਸੀ ਸਟੇਟ ਇੱਕ ਇਹੋ ਜਿਹੀ ਸਟੇਟ ਹੈ ਜਿੱਥੇ ਸਿੱਖਾਂ ਦਾ ਬਹੁਤ ਵੱਡਾ ਬੋਲਬਾਲਾ। ਮੈਂ ਸਮਝਦਾ ਕਿ ਰਵੀ ਭੱਲਾ ਜਿਹੜੇ ਕਿ ਹੋਬਕਨ ਦੇ ਮੇਅਰ ਰਹੇ ਨੇ, ਜਿਨ੍ਹਾਂ ਨੇ ਆਪਣੇ ਆਪ 'ਚ ਇੱਕ ਐਗਜ਼ੈਂਪਲ ਫਿੱਟ ਕੀਤਾ। ਜਿਹੜੀ ਉਹਨਾਂ ਦੀ ਆਹ ਟਰਮ ਵੀ ਮਤਲਬ ਹੈਗੀ ਆ ਮੇਅਰ ਦੀ, ਇਹ ਵੀ ਉਹ ਅਨਪੋਜ਼ਡ ਮੇਅਰ ਬਣੇ ਸਕੇ। ਅਤੇ ਸਾਨੂੰ ਇਹ ਮਹਿਸੂਸ ਹੁੰਦਾ ਕਿ ਕਿਸੇ ਸਿੱਖ ਦਾ, ਪੰਜਾਬੀ ਦਾ ਜਿਹੜਾ ਇੱਥੇ ਦੀ JUS ਕਾਂਗਰਸ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ। ਜਿਵੇਂ 1957 ਦੇ ਵਿੱਚ ਦਲੀਪ ਸਿੰਘ ਸੌਂਧ ਗਏ ਸਨ, ਕਿਉਂਕਿ ਸਾਡੀ ਵੱਖਰੀ ਆਇਡੈਂਟੀਟੀ ਆ ਔਰ ਸਾਨੂੰ ਪੋਲੀਟੀਕਲ ਸਿਸਟਮ ਦੇ ਵਿੱਚ ਇਨਵੋਲਵਮੈਂਟ ਕਰਨੀ ਬਹੁਤ ਜ਼ਰੂਰੀ ਆ।
ਤੇ ਉਹ ਡਿਸਟ੍ਰਿਕਟ 8 ਜਿਹੜਾ ਸਾਡਾ ਹੈਗਾ ਨਿਊ ਜਰਸੀ ਸਟੇਟ ਦਾ, ਉਹਦੇ ਵਿੱਚ ਉਹ ਆਪਣੀ ਕਿਸਮਤ ਅਜ਼ਮਾਈ ਕਰ ਰਹੇ ਨੇ ਔਰ ਉਹ ਬਹੁਤ ਅੱਗੇ ਚੱਲ ਰਹੇ ਨੇ ਤੇ ਪੂਰੀ ਕਮਿਊਨਿਟੀ ਦੀ 100% ਉਹਨਾਂ ਨੂੰ ਸਪੋਰਟ ਹੈ। ਤੇ ਮੇਰਾ ਖਿਆਲ ਹੈ ਕਿ ਇਹ ਮੋਰਚਾ ਫਤਿਹ ਹੋਊਗਾ ਤੇ ਉਹ ਯੂਐਸ ਕਾਂਗਰਸ ਦੇ ਵਿੱਚ ਜਾ ਕੇ ਜਿਹੜਾ ਆਪਣੇ ਅਮਰੀਕਨ ਸਿੱਖਾਂ ਦੀ ਵੀ ਗੱਲ ਕਰਨਗੇ, ਅਮਰੀਕਨ ਲੋਕਾਂ ਦੀ ਵੀ ਗੱਲ ਕਰਨਗੇ, ਪੰਜਾਬ ਦੀ ਵੀ ਗੱਲ ਕਰਨਗੇ ਤੇ ਆਪਣੇ ਡਿਸਟ੍ਰਿਕਟ 8 ਦੀ ਡਿਵੈਲਪਮੈਂਟ ਦੀ ਵੀ ਘੱਟ ਗਿਣਤੀਆਂ ਦੀ ਗੱਲ ਨੂੰ ਵੀ ਤੋੜ ਕੇ ਰੱਖਣਗੇ। ਮੈਂ ਤੁਹਾਡਾ ਵੀ ਧੰਨਵਾਦੀ ਹਾਂ ਕਿ ਜਸ ਪੰਜਾਬੀ ਜਿਹੜਾ ਇਹਨੂੰ ਕਵਰ ਕਰ ਰਿਹਾ। ਅਸ਼ਮਿਤਾ ਜੀ ਥੈਂਕ ਯੂ ਤੁਹਾਡਾ ਵੀ। ਸੋ ਮੈਂ ਬੇਨਤੀ ਕਰਦਾ ਕਿ ਇਹ ਪ੍ਰਾਇਮਰੀ ਚੱਲ ਰਹੀ ਆ ਤੇ ਉਹ ਤੋਂ ਬਾਅਦ ਜਿਹੜਾ ਸਾਡਾ ਰੀਅਲ ਇਲੈਕਸ਼ਨ ਆਉਣਾ ਉਹ ਤੋਂ ਬਾਅਦ ਵੀ ਉਹਨਾਂ ਨੂੰ ਸਾਡੀ ਸਪੋਰਟ ਦੀ ਲੋੜ ਹੈ ਤੇ ਆਪਾਂ ਸਾਰੇ ਰਲ ਮਿਲ ਕੇ ਜਿਹੜੀ ਆ ਉਹਨਾਂ ਦੀ ਸਪੋਰਟ ਕਰੀਏ ਤਾਂ ਕਿ ਸਾਡਾ ਇੱਕ ਚਿਹਰਾ ਜਿਹੜਾ ਯੂਐਸ ਕਾਂਗਰਸ ਦੇ ਵਿੱਚ ਜਾਵੇ ਤੇ ਆਉਣ ਵਾਲੇ ਬੱਚਿਆਂ ਲਈ ਇੱਕ ਸਾਡਾ ਵੱਡਾ ਐਗਜ਼ਾਮਪਲ ਹੋਵੇ। ਸੋ ਅਸੀਂ ਸਾਰੀਆਂ ਜਥੇਬੰਦੀਆਂ ਤਕਰੀਬਨ ਯੂਐਸ ਕਾਂਗਰਸ, ਸੈਨੇਟ, ਸਟੇਟ ਡਿਪਾਰਟਮੈਂਟ, ਯੂਨਾਈਟਿਡ ਨੇਸ਼ਨ, ਅਸੀਂ ਸਾਰੇ ਕੰਮ ਕਰਦੇ ਆਪੋ ਆਪਣੇ ਤੌਰ ਤੇ, ਪਰ ਇੱਕ ਅਫੀਸ਼ੀਅਲ ਨੁਮਾਇੰਦੇ ਦਾ ਹੋਣਾ ਉੱਥੇ ਉਹ ਆਪਣੀ ਗੱਲ ਹੈ। ਸੋ ਅਸੀਂ ਸਾਰੇ ਰਲ ਮਿਲ ਕੇ ਜਿਹੜੀ ਆ ਉਹਨਾਂ ਦੀ ਸਪੋਰਟ ਕਰੀਏ। ਸੋ ਮੇਰੀ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ। ਹੁਣ ਸਾਡੇ ਨਾਲ ਜੁੜੇ ਹਨ ਯਾਦਵਿੰਦਰ ਸਿੰਘ ਜੀ। ਯਾਦਵਿੰਦਰ ਸਿੰਘ ਜੀ, ਇਸ ਇਵੈਂਟ ਦੇ ਵਿੱਚ ਤੁਸੀਂ ਇੱਕ ਆਰਗੇਨਾਈਜ਼ਰ ਦਾ ਰੋਲ ਪਲੇ ਕੀਤਾ ਹੈ, ਬਟ ਯੂ ਆਰ ਸੋ ਮਚ ਮੋਰ ਦੈਨ ਦੈਟ ਇਨ ਦ ਸੈਂਸ ਦੈਟ ਜਦੋਂ ਵੀ ਸਾਡੀ ਕਮਿਊਨਿਟੀ ਨੂੰ ਮੌਕਾ ਮਿਲਦਾ ਹੈ ਇਸ ਮੁਲਕ ਦੀ ਰਾਜਧਾਨੀ ਕੈਪੀਟਲ ਵਾਸ਼ਿੰਗਟਨ ਡੀਸੀ ਦੇ ਵਿੱਚ ਪਹੁੰਚਣ ਦਾ, ਸਿੱਖਾਂ ਦੇ ਹੱਕਾਂ ਦੀ ਅਗਵਾਈ ਕਰਨ ਦਾ, ਸਾਡੇ ਮਸਲਿਆਂ ਨੂੰ ਸਾਡੇ ਕਾਂਗਰਸਮੈਨ ਐਂਡ ਸੈਨੇਟਰਸ ਤੱਕ ਲੈ ਕੇ ਜਾਣ ਦਾ, ਤੁਸੀਂ ਹਮੇਸ਼ਾ ਮੌਜੂਦ ਹੁੰਦੇ ਹੋ ਉੱਥੇ। ਤੁਸੀਂ ਇੱਥੇ ਇੱਕ ਕਮੈਂਟ ਕੀਤਾ ਕਿ ਤੁਹਾਡੇ ਵਾਸ਼ਿੰਗਟਨ ਡੀਸੀ ਕਿੰਨੇ ਗੇੜੇ ਲੱਗੇ ਹੈ, 30 ਸਾਲ ਹੋ ਗਏ ਤੁਹਾਨੂੰ ਉੱਥੇ ਜਾਂਦੇ ਹੋਏ, ਇੱਕ ਕਮੀ ਹਲੇ ਵੀ ਮਹਿਸੂਸ ਹੋ ਰਹੀ ਹੈ। ਅਸੀਂ ਭਾਵੇਂ ਕਿੰਨੀ ਤਰੱਕੀਆਂ ਕੀਤੀਆਂ ਉੱਥੇ ਤੱਕ ਪਹੁੰਚਣ ਦੀਆਂ, ਫਿਰ ਵੀ ਇੱਕ ਕਮੀ ਹੈ। ਇਸ ਕਮੀ ਨੂੰ ਲੈ ਕੇ ਤੇ ਅੱਜ ਦੇ ਇਸ ਸਪੋਰਟ ਜੋ ਕਿ ਰਵੀ ਭੱਲਾ ਜੀ ਲਈ ਇੱਥੇ ਦਿਖਾਈ ਗਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਜੀ, ਮੈਂ ਸ਼ੁਕਰਗੁਜ਼ਾਰ ਹਾਂ ਉਸ ਵਾਹਿਗੁਰੂ ਦਾ ਜਿਸ ਨੇ ਸਾਨੂੰ ਇਹ ਸਮਰੱਥਾ ਬਖਸ਼ੀ ਆ ਕਿ ਅਸੀਂ ਇਹ ਜਿਹੜੀ ਇਕੱਠ ਆ ਸਾਰੇ ਨਿਊ ਜਰਸੀ ਦਾ ਕਰ ਸਕੇ ਹਾਂ। ਐਜ਼ ਯੂ ਨੋ, ਐਜ਼ ਏ ਕਮਿਊਨਿਟੀ ਦੇ ਵਿੱਚ ਸਾਨੂੰ ਬਹੁਤ ਸਮਾਂ ਹੋ ਗਿਆ ਹੁਣ ਵਰਕ ਕਰਦਿਆਂ ਨੂੰ। ਸੋ ਵਨ ਆਫ ਦਾ ਹਾਰਡੈਸਟ ਥਿੰਗ ਟੂ ਬ੍ਰਿੰਗ ਐਵਰੀਬਾਡੀ ਟੁਗੈਦਰ। ਸੋ ਮੈਨੂੰ ਖੁਸ਼ੀ ਆ ਕਿ ਅੱਜ ਸਾਰੇ ਹੀ ਨਿਊ ਜਰਸੀ ਦੇ ਵਿੱਚ ਜਿਹੜੀ ਰਿਪਰੈਜ਼ੈਂਟੇਸ਼ਨ ਆ ਉਹ ਇੱਥੇ ਪਹੁੰਚੀ ਆ ਔਰ ਲੋਕਾਂ ਨੇ ਵੱਧ ਚੜ੍ਹ ਕੇ ਕੰਟਰੀਬਿਊਟ ਕੀਤਾ ਆ। ਇਸ ਇਜ਼ ਅ ਸੈਕੰਡ ਬਿਗ ਥਿੰਗ। ਸੋ ਸਾਡੇ ਕੋਲ ਆਪਸ਼ਨ ਨਹੀਂ ਗੀ ਇਹ ਕਿ ਅਸੀਂ ਇਹ ਨਹੀਂ ਕਰਨਾ। ਸੋ ਇਸ਼ੂ ਇਹ ਆ ਕਿ ਡੂ ਵੀ ਹੈਵ ਦ ਰਾਈਟ ਪਰਸਨ ਟੂ ਡੂ ਦੈਟ। ਸੋ ਫਾਈਨਲੀ I feel that we have a right person who built his credentials, who has the education background for this, and who can represent us, our community at the national level. So ਜਿਹੜਾ ਰਵੀ ਭੱਲਾ ਦਾ ਜਿਹੜਾ credentials ਨੇ, it makes us, all of us think that this is the time we should support him and do our best to send him to Washington DC. ਯਾਦਵਿੰਦਰ ਜੀ, ਇੱਥੇ ਇੱਕ ਬਾਰ-ਬਾਰ ਅਸੀਂ ਥੀਮ ਸੁਣ ਰਹੇ ਹਾਂ ਕਿ ਇੱਕ ਤਾਂ ਵੋਟਿੰਗ ਦੀ ਅਹਿਮੀਅਤ ਹੁੰਦੀ ਹੈ, ਬਟ ਵੋਟਿੰਗ ਕਿਤੇ ਨਾ ਕਿਤੇ ਉਸ ਕੰਸਟੀਚੁਐਂਸੀ ਦੀ ਜ਼ਿੰਮੇਵਾਰੀ ਹੁੰਦੀ ਹੈ। ਬਟ ਜੋ ਸਾਡੀ ਕਮਿਊਨਿਟੀ ਨੇਸ਼ਨ ਵਾਈਡ ਸੁਣ ਰਹੀ ਹੈ ਉਹ ਵੀ ਕਿਤੇ ਨਾ ਕਿਤੇ ਇਸ ਰੇਸ ਦੇ ਵਿੱਚ ਹਿੱਸਾ ਪਾ ਸਕਦੇ, ਸਪੋਰਟ ਕਰ ਸਕਦੇ ਹੈ, ਸਿੱਖੀ ਰਿਪਰੈਜ਼ੈਂਟੇਸ਼ਨ ਨੂੰ ਵਾਸ਼ਿੰਗਟਨ ਡੀਸੀ ਤੱਕ ਪਹੁੰਚਾਉਣ ਦੇ ਵਿੱਚ ਆਪ ਦੀ ਕੰਟਰੀਬਿਊਸ਼ਨ ਕਰ ਸਕਦੇ। ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਦੇਖੋ, ਜਦੋਂ ਵੀ ਦੇਖੋ ਓਬਵੀਅਸਲੀ ਵਨ ਫੈਕਟ ਇਜ਼ ਕਿ ਅਸੀਂ ਕਦੇ ਵੀ ਕਿਸੇ ਵੀ ਕੰਸਟੀਟਿਊਸ਼ਨ 'ਚ ਮੈਜੋਰਟੀ ਨਹੀਂ ਹੋਣਾ, ਇਹ ਸਾਡੀ ਰਿਐਲਿਟੀ ਆ। ਦੂਸਰੀ ਰਿਐਲਿਟੀ ਇਹ ਆ ਕਿ ਸਾਡੀ ਕਮਿਊਨਿਟੀ ਹਰੇਕ ਥਾਂ ਤੇ ਬੈਠੀ ਆ, ਰਾਈਟ। ਸੋ ਜਿਹੜੀ ਸਾਡੀ ਰਿਪਰੈਜ਼ੈਂਟੇਸ਼ਨ ਆ ਉਹ ਇਕੱਲੀ ਸਿੱਖਾਂ ਦੇ ਬੇਸ ਤੇ ਨਹੀਂ ਹੋਣੀ, ਉਹ ਜਨਰਲ ਪਬਲਿਕ ਦੇ ਬੇਸ ਤੇ ਹੋਣੀ ਹੈ। ਉਹਦੇ ਲਈ ਜਿਹੜੇ ਸਾਡੇ ਕੈਂਡੀਡੇਟ ਨੇ they have to follow the universal principle of brotherhood, representation and all that. ਔਰ ਸਾਡੇ ਗੁਰੂ ਨੇ ਸਾਨੂੰ ਕਿਹਾ ਹੈ ਇਹ ਸਰਬੱਤ ਦਾ ਭਲਾ। ਸੋ ਅਸੀਂ ਚਾਹ ਕੇ ਵੀ ਸੈਲਫਿਸ਼ ਨਹੀਂ ਹੋ ਸਕਦੇ, ਰਾਈਟ। ਸੋ ਦਿਸ ਇਜ਼ ਸਾਡੇ ਗੁਰੂ ਦਾ ਹੁਕਮ ਹੈ ਇਹ। ਸੋ ਇਸ ਕਰਕੇ ਜਿਹੜੀ ਪਹਿਲੀ ਸਪੋਰਟ ਆ ਕਿਸੇ ਵੀ ਕੈਂਡੀਡੇਟ ਨੂੰ, ਜਿਹੜਾ ਕਿ ਕੈਂਡੀਡੇਟ ਇੱਥੋਂ ਦੇ ਜਿਹੜੇ ਮੇਨ ਸਟ੍ਰੀਮ ਪੋਲੀਟਿਕਸ ਵਿੱਚ ਆਏਗਾ, ਉਹਦਾ ਜਿਹੜਾ ਆਧਾਰ ਆ ਉਹਦੀ ਆਪਦੀ ਕਮਿਊਨਿਟੀ ਹੀ ਬਣਦਾ ਹੈ। ਇਟਸ ਨਾਟ ਜਸਟ ਸਿੱਖ ਕਮਿਊਨਿਟੀ, ਐਵਰੀ ਕਮਿਊਨਿਟੀ ਜਿਹੜੀ ਉਹਦੀ ਪਹਿਲਾ ਬੇਸ ਆ ਉਹ ਉਹਦੀ ਆਪਦੀ ਕਮਿਊਨਿਟੀ ਹੁੰਦੀ ਆ, ਸਪੋਰਟ ਸਟਰਕਚਰ। ਜਦੋਂ ਉਹ ਇੱਕ ਹੰਪ ਟੱਪ ਜਾਂਦਾ ਆ, ਵਨਸ ਹੀ ਇਜ਼ ਇਲੈਕਟਿਡ, ਦੈਨ ਹੀ ਬਿਕਮ ਕੈਂਡੀਡੇਟ ਆਫ ਐਵਰੀਬਾਡੀ, ਫਿਰ ਉਹਨੂੰ ਸਪੋਰਟ ਸਾਰੇ ਪਾਸੋਂ ਮਿਲ ਜਾਂਦੀ ਆ।
So that's the reality of the politics here. So ਮੇਰੇ ਖਿਆਲ 'ਚ ਸਾਡੀ ਜਿਹੜੀ ਕਮਿਊਨਿਟੀ ਆ ਉਹਨੇ ਰਵੀ ਦੇ ਕੇਸ ਵਿੱਚ they answered it and they supported him wholeheartedly. ਔਰ ਉਹਦੇ ਨਾਲ ਇਹ ਆ ਕਿ ਜਿਹੜੀ ਉਹਦੀ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਉਹਨਾਂ ਨੂੰ ਬੇਸਿਕ ਸੀਗੇ ਜਿਹੜੇ ਖਾਸ ਕਰਕੇ ਜਿਹੜੀਆਂ ਕੰਪੇਨਸ ਨੇ ਇੱਥੇ ਦੇ ਆਰ ਵੈਰੀ ਐਕਸਪੈਂਸਿਵ ਔਰ ਉਹਦੇ ਵਾਸਤੇ ਦੇ ਹੈਵ ਐਨਫ ਮਨੀ ਟੂ ਰਨ ਅ ਗੁੱਡ ਕੰਪੇਨ ਨਾਓ. ਸੋ ਇਹਦੇ ਨਾਲ ਇਹ ਆ ਕਿ ਸਾਡੇ ਜਿਹੜੇ ਚਾਂਸਿਸ ਨੇ ਟੂ ਹੈਵ ਫਸਟ ਸਿੱਖ congressman in US, I'm just feeling it. I think you're not the only one. Once again, Yadwinder Singh ji ਸਾਡੇ ਨਾਲ ਜੁੜੇ ਹਨ. ਇਸ ਇਵੈਂਟ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਹੱਥ ਰਿਹਾ ਹੈ ਐਂਡ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ ਹਾਂ ਐਸ ਸਮਨ ਹੂਜ਼ ਪਰਸਨਲੀ ਹੀਅਰ ਜੋ ਐਨਰਜੀ ਇਸ ਰੂਮ ਦੇ ਵਿੱਚ ਮਹਿਸੂਸ ਹੋ ਰਹੀ ਹੈ ਉਹੀ ਐਨਰਜੀ ਕੈਂਪੇਨ ਟ੍ਰੇਲ ਦੇ ਵਿੱਚ ਵੀ ਮਹਿਸੂਸ ਹੋ ਰਹੀ ਹੈ. ਯਾਦਵਿੰਦਰ ਜੀ ਵੀ ਥੈਂਕ ਯੂ ਕਿ ਤੁਸੀਂ ਇੰਨਾ ਵੱਡਾ ਰੋਲ ਪਲੇ ਕਰ ਰਹੇ ਹੋ ਐਂਡ ਵੀ ਵਿਸ਼ ਯੂ ਐਂਡ ਦ ਰੈਸਟ ਆਫ ਦ ਕੈਂਪੇਨ ਦ ਬੈਸਟ ਆਫ ਲੱਕ ਤਾਂ ਕਿ ਸਾਡੇ ਸਾਰਿਆਂ ਸਿੱਖਾਂ ਦਾ ਇੱਕ ਵਾਰੀ ਫਿਰ ਜਦੋਂ ਰੈਪਰੈਜ਼ੈਂਟੇਸ਼ਨ ਦੀ ਗੱਲ ਆਉਂਦੀ ਹੈ ਉੱਥੇ ਨਾਂ ਰੋਸ਼ਨ ਹੋਏ ਇੱਥੇ ਦੀ ਕੈਪੀਟਲ ਦੇ ਵਿੱਚ. ਥੈਂਕ ਯੂ ਜੀ. ਮੈਂ ਬਸ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿਹੜੇ ਸਾਡੇ ਨੈਸ਼ਨਲ ਇਸ਼ੂਜ਼ ਨੇ ਸਾਡੀ ਕਮਿਊਨਿਟੀ ਦੇ ਉੱਥੇ ਸਾਨੂੰ ਜਿਹੜੀਆਂ ਆਪਦੀਆਂ ਜਿਹੜੀਆਂ ਛੋਟੀਆਂ ਇਸ਼ੂਜ਼ ਨੇ ਛੋਟੀਆਂ ਸਾਡੇ ਡਿਫਰੈਂਸਿਸ ਨੇ ਸਾਨੂੰ ਉਹਨਾਂ ਤੋਂ ਉੱਪਰ ਉੱਠ ਕੇ ਜਿਹੜਾ ਸਾਨੂੰ ਆ ਉਹ ਪਾਰਟਿਸਿਪੇਟ ਕਰਨਾ ਚਾਹੀਦਾ ਹੈ ਔਰ ਸਪੋਰਟ ਕਰਨਾ ਚਾਹੀਦਾ ਹੈ. ਔਰ ਮੈਂ ਕੰਗ੍ਰੈਚੁਲੇਟ ਕਰਦਾ ਜਿਹੜੀ ਨਿਊ ਜਰਸੀ ਦੀ ਕਮਿਊਨਿਟੀ ਆ ਕਿ ਦੇ ਹੈਵ ਡਨ ਦਿਸ ਟੂਡੇ. ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. The elections held today, who'd you vote for? Menendez was at 44, Ravi in February was at 41, which is a statistical tie, okay? But then you ask in these polls, you ask them questions and you show all the positives of Ravi, you show them all the positives of Menendez, all the negatives of Ravi and all the negatives of Menendez. Then at the end you ask again, okay, if the election's held today, now that you've been informed, who'd you vote for? Ravi was at 59, Menendez was at 33%. Ravi's pollster said this to him after we got the poll. Ravi, get out of your head the idea that you can't win. Now we know you can win. The question, Ravi, is this: do you have the will to win? Do you have the will to win? And really, that's a question for all of us. Do we have the will to win? Now, we have to continue, not if I'm elected, but when I'm elected, to continue this momentum to make sure that we stay in touch, that I'm present in the Gurdwara Sahibs, in the community, to make sure that I know the concerns and I know how we can uplift and work together to make sure that this is not just one time and then a few years later and then a few years later, but we need to maintain that constant relationship. So I thank my brothers and sisters who have had discussions with me to make sure that we stay together, not just today, but for years and years to come. The first thing people asked me is how many Sikhs live in Hoboken? And I said there are 4. They said 4%, and I said no, 4. Myself, my brother, and our wives. So they said, okay, how many Indians live in Hoboken? I said there are a few dozen Indians in Hoboken. How many Asians are in Hoboken? You know, it's really mostly Italians. So they said, Ravi, you're a good person, you're a good man, but you're not Italian, you're not Irish, you're not Puerto Rican, you're not senior, you're not from labor, so who is going to vote for you? How are you going to win as you've never run for office in your life? How are you going to draw votes? How are you going to win an election? One person said to me, I want you to know that just remember, you have a turban and beard, and that will not go unnoticed in this election. And he didn't mean that as a compliment. He meant to say, just like my father was told in 1966, that your identity will make it difficult for you to succeed in America in elected office. ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਇੱਥੇ ਦੀਵਾਨ ਬੈਂਕੁਏਟ ਹਾਲ ਦੇ ਵਿੱਚ ਨਿਊ ਜਰਸੀ ਦੇ ਵਿੱਚ ਇਕੱਠੀ ਹੋਈ ਸਾਰੀ ਕਰੀਮ ਆਫ ਦ ਕ੍ਰੌਪ ਨਿਊ ਜਰਸੀ ਦੇ ਧਾਰਮਿਕ ਲੀਡਰਸ ਕਮਿਊਨਿਟੀ ਲੀਡਰਸ ਸੋਸ਼ਲ ਲੀਡਰਸ ਇੱਥੇ ਜਨਾਨੀਆਂ ਸਾਡੇ ਬਜ਼ੁਰਗ ਅਤੇ ਯੂਥ ਵੀ ਮੌਜੂਦ ਸੀ. ਕਿਉਂ?
ਰਵੀ ਭੱਲਾ ਜੋ ਕਿ ਇਸ ਵੇਲੇ ਹੋਬੋਕਨ ਸ਼ਹਿਰ ਦੇ ਮੇਅਰ ਹਨ, ਪਿਛਲੇ 16 ਸਾਲਾਂ ਤੋਂ ਮੇਅਰ ਰਹੇ ਹਨ, ਕਾਂਗਰਸ ਦੇ ਲਈ ਹੁਣ ਖੜੇ ਹੋ ਰਹੇ ਹਨ। ਕਾਂਗਰਸ ਇੱਥੇ ਦੀ ਤੁਸੀਂ ਕਹਿ ਲਓ ਵਾਸ਼ਿੰਗਟਨ DC ਦੇ ਵਿੱਚ ਇੱਕ ਫੈਡਰਲ ਲੈਵਲ ਤੇ ਆਪਣੀ ਕੰਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਲੜਨ ਲਈ ਰਵੀ ਭੱਲਾ ਇੱਕ ਵਾਰੀ ਫਿਰ ਖੜੇ ਹੋ ਰਹੇ ਹਨ। ਉਹਨਾਂ ਦੀ ਸਪੋਰਟ ਦੇ ਵਿੱਚ ਕਮਿਊਨਿਟੀ ਇੱਥੇ ਪਹੁੰਚੀ ਹੈ। ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਵੱਖ-ਵੱਖ ਬੈਕਗਰਾਉਂਡਸ ਤੋਂ ਲੋਕੀ ਆਪ ਦੀ ਦੁਆਵਾਂ ਰਵੀ ਭੱਲਾ ਜੀ ਨੂੰ ਦੇ ਕੇ ਗਏ ਹਨ। ਅਗਰ ਤੁਸੀਂ ਵੀ ਇਸ ਕੈਂਪੇਨ ਦੇ ਨਾਲ ਜੁੜਨਾ ਚਾਹੁੰਦੇ ਹੋ ਜਾਂ ਸਾਡੇ ਇਸ ਪ੍ਰੋਗਰਾਮ ਨੂੰ ਲੈ ਕੇ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨਸ ਰੱਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ info@jusbroadcasting.com, ashmita@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।